हो गए तैयार? हाँ माँ हो गए। माँ हाँ तैयार तो सी हो गए, हाँ ते मैं ये कहता सी हाँ हुण देख ला आपां कल दी रैम बनाई जाने भी जाई हाँ जाईए, भी हाँ हुण चौथा दिन चढ़ गया, हाँ मिलनी मुलनी तो तैनूं पता ही है हुण पिच्छे रह मिलने गए का ना। बिची रहेगी। हाँ ते ते माँ मैं मैं तेनू तेनू एक गल होर पूछ रही सी, हाँ ते मिठाई दा डब्बा ते फल फूल फिर लेके जाइए कराणी देइए? वो तो रहने नहीं दियो, क्यों लै हुण उहदे बूढ़े ते सट वजी, कितने अन्ने आए बचा अगला ए देना कह दे, होवे ना। हाँ अगला कह दे विचार भी करना, सट तो ज्यादा है हुण, मैं ते तो बस बढ़िया बस कर लिया। फिर ना अच्छा लेके जाई जे ज्यादा सट है। होर अगला कहूगा इन्हां नूं तां उसदी हाँ मिठाई डब्बे नहीं ना ली लगे है, नहीं लगी है। मिठाइयां ते नाल इह आपां हजे सौंदे नहीं, भी जदों हुण सारा कुछ ही रह गया, मिलनी करनी भी रहेगी। चल आपां तां पता ही लेके आवांगा है हाँ ना, तेरा तेरे पता घरे लिया पका हुंदा, चल लिया अपना मैं। फर्ज हैगा, ते तू तू चलदी माँ हुण बे है? मैं फिर भग जू। अच्छा हाँ तुसी पहले पता लियो। चल ये कर लेंगे, हाँ फिर मैं भग जू कुड़ी कोल। हाँ ये कर लेंगे, हाँ सही गल है। चल चली गई जी, हाँ हाँ जाओ तुसी, ते चल चल मुड़े आयो टाइम नाल। ना कोई ना माँ, हाँ पूरी बारह उम्र देर क्या। ना लायो, फोन हाँ भी आई जाता किसी का, आई चल है बाद ना, च कर लेंगे चलो बाद हाँ में। बाद च कर लो चल बाद चली में, गया, चक चलो ले भाग जू। फिर अपना बैग जमा यार, पैसे बाय की करना है, की करना है जो लेके तो जाना नहीं तेरे कुछ। पास हाँ है गए, तो है गया, ते अपना ओनू रहना, पूछ नहीं अपा अपनी रहना कुड़ी तो है नू, ही नहीं गाने। हाँ कुड़ी नू दियाई बोझ के मुट्ठी च 500 वो तो रुपया मैं दिया हूँ, हाँ मुट्ठी जी दियाई। बस ठीक है, हाँ चल चलिए फिर आज हाँ चलो तो जाओ मोटरसाइकिल तुसी, कर देंगे। वो तो आप लिस्सू पिस्सू करूगी, भी आखूगी लाई आके माँ नहीं आई, आई आके मुड़ के बेचारी नौ गल जान सारी, अगले दे घरे भी भोली धी सी, ते अगले दे घरे जान सारा वक्त पै गया। भाई क्या कर रहा है, एक में आ गई। ठीक सत श्रीकाल भाई। है, सत श्रीकाल जी, और ठीक हो? हाँ ठीक ठाक, किवें हुण तुसी? ठीक हो? हाँ हाँ ठीक है भाई। चलो ते बापू जी, मास्टर जी ठीक बापू भी ने? लौटा, हाँ चलो बढ़िया गल है। कितने अंदर ही है गए? अंदर ही है सारे, बाग जो अंदर बाग अच्छा जो ठीक, उधर ठीक नू। मेरे की गोली बजी है, भिजे ने मुंह चक गए दे, बापू का पता लैन आए उन्हें, तू लै के पता पा जाने यार किधरों आ गए हैं, मुंह चक गए भी दस तेरे की गोली बजी है, गोली तो थोड़ी कुड़ी दे बजी है, दस के आ जाते, दिखाई मैनू कोई होर है, करता मेरा किसी ने होर बया, आ ले फिरदा जिन्हू देखा सी मैं, पतली जी वो मन तो मेरे ना गदैला, हुण मैं दस की कराउणा गदैले तो, आ गदैले नू लै जाओ आपां जान नू, चल आपां खेत चल यार टल जा परां, इन्हां तों की करना आपां। भाई अस्सीकाल। सत सत श्री अकाल जी। श्री अकाल, हो ठीक हो? हाँ वधिया वधिया। तुसी जान के मैं फोन करे ही नहीं, बस साडी रह बन गई आउण दी, ऐसे अच्छा का अच्छा मास्टर जी का पता ले आइए। बह चल जा कोई जी ना, बह जा। बैठो बैठो, मैं ठीक पानी है लिया मैं लूं। हूँ। वैसे तो ठीक ने गए हुण तां। अच्छा हाँ फर्क है गा, ते हाँ। ज्यादा तां नहीं सट्ट? सत नहीं श्री अकाल सट्टा तां जी, ज्यादा ही ने। सत श्री अकाल, सत और ठीक श्री है अकाल। जी? हाँ सत हो श्री ठीक अकाल। हो? हाँ और माँ कैसे सी? माँ बढ़िया सी, बह जा। तू दस तो ठीक मैं तो है? ठीक है, लग गया अच्छा जी। जी, तो फिर दीदी को पता ही है? नहीं नहीं लग गया जी, वो तो वही करी जाती है, तुम्हें पता ही है, तो उन्होंने देख के लग गई, थोड़ा जा चल करना। कोई नहीं, ते बापू दी सेवा करी वध तो वध चंगा, सट हूं तो बजी बापू भी जी आवे। ठीक है फिर। हाँ ठीक है के, तो फिर तरन थल ला गए हुण, हाँ हाँ पूरे चल कर फिर लिए। तां तू वधिया हैगा, फिर भी तू ख्याल रखी सट्टां वालियां सी, ठीक है? पर आया फिर कौन उपलब्ध आ जाने वीर है? ना। ओहो ओहो वो तो दहल गया सी उदों दा, किवें वो ठीक है हुण, फर्क है हुण हुण तो तां सानू ठीक है, मिलिया सी बाकी बाग। तुहानूं पता ही है ना, ओदन थोड़ा घबरा गया ज्यादा, हाँ ओहदे करके सारा एक दो स्वभाव दिल वाला जिहड़े उहनां दा, ओ दा कोई नहीं, इह तां मन नहीं वाला। माड़ा हैगा भाभी, ओ सवाई गुस्से हाँ वाला तू सुबह दा। पिछों देख ले, चार चार दिन मिले वो करी जाने कौली, जय ना करया कर। नहीं भाई हुण कपड़े भी नहीं लेथो फड़े। ओ नहीं कोई गल नहीं, फड़ लूगा, चल तुसी समझा दो दीदी, कोई ना तुसी कोई कर ना, मैं दियो आपी है समझा दूंगी, ओ नवें ना। जाणू ये थोड़ा तो नहीं उपरा आंदा लगदा ना, मेरे तां नाल, करके कर ओ दिया। नहीं करी जांदा, ये हो रहा है, ये हो रहा है, मैनूं ओ गल दी समझ नहीं आई। कोई गल नहीं कोई गल नहीं, छड़ दे डिप्रेशन च आ गया ना थोड़ा जा बापू नु देख के, तां करके इदां हो गया। कोई ना भाभी, तू कदों टेंशन लेती है, जदों मैं तेरे नाल आंगी, तेनू किस चीज दी लोड़ आगी वो मैनू दस, जे नहीं तेरी गल सुनदा वी। बीमारी हुई कुछ बोली? माँ उन्हां नु भी कहिंदी कहा सी हो असीं जान वी साडे नाल ही आ जाओ, फिर वो कहिंदे कहिंदी मैं बाद च चल जाऊं। जी, फिर बाद च जाया तू, मैं हुण तो सारी जिंदगी कुड़ियां कोई जाना है कहिंदी। ओ है ना हुण एडा वड्डा इधर चांस हो गया, नहीं तो आप मिलनी मुलनी दा प्रोग्राम तेरे पता करना सीगा, है ना? हुण तुसीं मैनूं लैण आए हो? नहीं हजे नहीं, हजे फिर है ना ये हैप्पी भी थोड़ा जिहा बीमार जाना लगता सानू, है ना, ते बापू दी भी सट्टां चंगी तरह ठीक नहीं हुई, तां करके भी 10-15 दिन च जमा सैट हो गए, फिर आहो करा लैके जावांगे। फिर मेरा तो भाई मां बिना जी नहीं लगता। कोई गल नहीं, टेंशन क्यों लेनी है, उन्हां नूं भेज दांगे बिच दी मिल हम जाणगे। सारी उम्र उत्थी कटी है, जी नहीं लगता, चल मैं चाह बनाऊंगी, बना ला चा, मैं देख ला, ये ला तां ली जवाकां वांगू बेर बेर करन लग ओ, जांदी है। ला ली, लाली ला ली दिवाली रखी आ हुई गई। है हां सारी। तां ही मैनूं पता गा वी। चल कोई ना, हौली हौली ला लूगी हाँ जी जिंदे। हाँ,
ਬਾਕੀ ਉੱਥੇ ਹੜਕ ਝੜਕ ਜੀ ਹੈ ਨਹੀਂ ਸੀ ਨਾ, ਐ ਫਰਕ ਪੈ ਜਾਂਦਾ ਹਨਾ। ਬਾਕੀ ਦੇਖੋ ਪ੍ਰਗਟ ਬਾਈ ਕਿਵੇਂ ਖੇਤ ਕੁੱਦ ਗਿਆ ਵਾ ਕਿ ਇੱਥੇ ਆਇਆ? ਨਹੀਂ ਉਹ ਤਾਂ ਚਲੇ ਗਏ ਸੀ। ਅੱਛਾ ਹਾਂ, ਫਿਰ ਮੈਂ ਕਹਣਾ ਵੀ ਚੱਲ 2-4 ਦਿਨ ਮੈਂ ਲਾ ਜਾਂਦੀ ਆ ਬਾਪੂ ਕਰਕੇ, ਤਾਂ ਮੈਂ ਰਹਿ ਪਈ ਸੀਗੀ। ਫਿਰ ਉਹਦੀ ਬਾਕੀ ਸੀ ਕਿਵੇਂ ਕਿੱਦਾਂ ਗਏ ਹੋ? ਮੈਂ ਦੂਜੇ ਦਿਨ ਚਲੇ ਗਏ ਸੀ। ਦੂਜੇ ਦਿਨ ਫਿਰ ਉੱਥੇ ਖੇਤ ਆਇਆ ਨਹੀਂ ਹੋਊਗਾ ਨਾ? ਚਲੋ ਕਈ ਵਾਰ ਕੰਮ ਤਾਂ ਹੁੰਦੇ ਆ ਘਰਦੇ, ਫਿਰ ਤੁਹਾਨੂੰ ਪਤਾ ਹੁਣ ਘਰੇ ਮੈਂ ਤਾਂ ਹੈ ਨਹੀਂ ਗਈ, ਉਹਨੂੰ ਘਰਦੇ ਵੀ ਕੰਮ ਕਰਾਉਣੇ ਪੈਂਦੇ ਘਰੇ ਵੀ ਕੰਮ ਕਰਕੇ। ਚਲੋ ਤਾਂ ਖੇਤ ਚ ਮਿਲ ਲੂੰਗਾ ਮੈਂ। ਬਾਕੀ ਨਾ ਇੱਧਰ ਕਿੱਦਾਂ ਨੇ ਫਿਰਦੇ ਸੀ ਨਾ ਕੰਮ ਤਾਂ ਨਿਆ ਚ ਹੋਰ ਅਸਾ ਬਾਪੂ ਜੀ ਦਾ ਵਾਲਾ ਦਵਾਈ ਦੂਈ ਲੈਣ ਗਏ ਕਿ ਕਿੱਥੇ ਆਏ? ਨਹੀਂ ਨਹੀਂ ਉਧਰ ਪਏ ਨੇ ਬਾਪੂ ਜੀ ਦਾ। ਅੱਛਾ ਪਏ ਆ, ਠੀਕ ਹੈ ਠੀਕ, ਚਲੋ ਕੋਈ ਗੱਲ ਨਹੀਂ, ਆਰਾਮ ਜਾ ਕਰਦੇ ਜੀ ਦਵਾਈ। ਚਲੋ ਪਤਾ ਲੈ ਕੇ ਆਈਏ ਬਾਪੂ ਜੀ ਦਾ ਹਨਾ, ਫਿਰ ਅਸੀਂ ਵੀ ਨਾ ਮੁੜਨਾ ਹੈਗਾ, ਅਸੀਂ ਬਸ ਚਾਹ ਪੀ ਕੇ ਮੁੜਾਂਗੇ। ਉਹ ਵੀਰੇ ਕੋਈ ਨਾ, ਤੁਸੀਂ ਆਰਾਮ ਨਾਲ ਬੈਠੋ, ਪਤਾ ਵੀ ਲੈ ਲਿਓ ਤੇ ਚਾਹ ਵੀ ਲੈ ਕੇ ਆਉਂਦੀ ਹਾਂ। ਹਾਂ ਤੁਸੀਂ ਚਾਹ ਲਿਆ, ਅਸੀਂ ਉਹਨੇ ਬਾਪੂ ਜੀ ਕੋਲ ਬੈਠਨੇ। ਠੀਕ ਹੈ ਠੀਕ ਹੈ, ਚਲੋ ਉਧਰ ਬੈਠੇ ਹੋਣ ਦੇ ਬਰਾਂਡੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ? ਹੋ ਠੀਕ ਆ? ਹਾਂ ਠੀਕ ਠਾਕ ਆ ਹੁੰਦੇ ਵੇਲੇ। ਚਲ ਫਰਕ ਆ ਗਿਆ ਨਾ? ਹਾਂ ਹਾਂ ਹੁਣ ਤਾਂ ਠੀਕ ਆ ਬਾਈ, 4 ਦਿਨਾਂ ਚ ਐ ਵੀ ਫਰਕ ਪੈ ਗਿਆ ਹਨਾ? ਪਏ ਆ ਗੋਲੀਆਂ, ਗੋਲੀਆਂ ਤਕੜੀਆਂ ਨੂੰ ਹੁਣ ਸਰ। ਤੇ ਇਧਰਲੀ ਬਾਹ ਕਿਵੇਂ ਸੀ? ਉੱਦੇ ਬੋਲੀ ਸੱਟ, ਇਹ ਤਾਂ ਲੋਟ ਆ ਤਾਂ ਥੋੜਾ ਜਿਹਾ ਨਾ ਆ ਪੋਲਾ ਜਾਂ ਮਾਸ ਕਰਕੇ ਇਹ ਲੀਲ ਜਾਂ ਵੱਧ ਪੈ ਗਿਆ। ਚਲੋ ਕੋਈ ਨਹੀਂ, ਤੇ ਉਂ ਇਹਦੇ ਸੱਟ ਘੱਟ ਸੀ ਇਹਦੇ ਨੂੰ। ਅਸਲ ਚ ਬਾਪੂ ਅੱਜ ਕੱਲ ਕੋਈ ਦੇਖਦਾ ਨਹੀਂਗਾ, ਬਸ ਬੋਲ ਬਾਪ ਦੀ ਬਚਤ ਕੋਈ ਕਰ ਲੋ ਕਰ ਲੋ, ਨਹੀਂ ਕੋਈ ਬਚਤ ਨਹੀਂ, ਕੋਈ ਅੱਖਾਂ ਮੀਚੀ ਫਿਰਦੇ ਨੇ ਬਸ। ਸਹੀ ਗੱਲ ਸਹੀ। ਚਲੋ ਜੋ ਕੁਦਰਤ ਨੇ ਲਿਖਿਆ ਜੋ ਮੈਂ ਕਰਨਾ ਪੈਂਦਾ। ਹੋਰ ਬਰੇ ਦਿਨਾਂ ਦਿਨ ਸੀ ਦੇਖ ਲਾ, ਇਦਾਂ ਸਗਨਾ ਦਿਨ ਆਇਆ ਸੀ ਆਪਣਾ ਹਨਾ, ਬਸ ਭਾਣਾ ਵਰਤਣਾ ਹਨਾ, ਕੁਛ ਨੀ ਔੜੀ ਟਲ ਗਈ ਇੰਨੀ ਗੱਲ ਤੇ, ਕੋਈ ਵੱਧ ਵੀ ਨੁਕਸਾਨ ਹੋ ਸਕਦਾ, ਫਿਰ ਕੀ ਕਰਦੇ ਆਪਾਂ? ਸਹੀ ਗੱਲ ਹੈ, ਸਹੀ ਗੱਲ, ਬਸ ਕੋਈ ਇੰਨਾ ਕੁ ਲਿਖਿਆ ਕਿਸੇ ਪਾਸੇ 2 ਰੁਪਏ ਦੇਣੇ ਕਰਨੇ ਸੀਗੇ। ਚਲ ਹੁਣ ਤਾਂ ਸੁੱਖ ਨਾ ਭੈਣ ਹੈਗੀ ਹੈ ਮੇਰੀ ਆਪੇ, ਕੋਈ ਗੱਲ ਨੀ, ਸੁਣੋ ਸਾਰਾ ਕੁਛ ਫੜਾਈ ਜਾਂਦੀ ਹੈ ਚਾਹ ਪਾਣੀ। ਚਲੋ ਸਰ ਜੀ ਬਸ ਕੀ ਰੱਖਿਓ ਮਾੜੀ ਜੀ ਤੋਰੇ ਫੇਰੇ ਤੋਂ ਵੀ ਨਹੀਂ, ਬਸ ਤਾਂ ਬਲਿਆ ਕੋਈ ਉਹ ਨਹੀਂ ਹੈ ਨਾ, ਕੁਛ ਨਹੀਂ ਕੋਈ ਡਾਕ ਨਹੀਂ ਹੋਇਆ, ਤੇ ਬਸ ਐਸੇ ਹੀ ਇਹ ਮਾੜਾ ਜਿਹਾ ਬਸ ਗੋਡੇ ਵਾਲੇ ਦਾ, ਆ ਤਾਂ ਲੋਟੀ ਆ, ਆ ਤਾਂ ਪੋਲੇ ਜੇ ਮਾਹ ਚ ਸੀਗਾ ਥੋੜਾ ਜਿਹਾ, ਇਹਦਾ ਕਰਕੇ। ਹਾਂ ਬਾਕੀ ਮਾਸਰ ਜੀ ਹੁਣ ਦੇਖੋ ਭੈਣ ਆ ਮੇਰੀ ਹਨਾ, ਕੁੜੀ ਬਣਾ ਕੇ ਰੱਖਿਓ ਆਪਦੀ ਬਸ ਉਹਨੂੰ, ਤੁਹਾਨੂੰ ਇਹ ਕੀ ਸਰ ਸੇ ਖਮਲ ਹੋਇਆ ਦਵਾ ਗਿਆ, ਤੇ ਬਸ ਤੁਹਾਡੀ ਸੇਵਾ ਪੂਰੀ ਕਰਿਆ ਕਰੂਗੀ ਦੇਖੋ ਹਨਾ। ਕੋਈ ਨਹੀਂ ਕੋਈ ਨਹੀਂ, ਕਰਨੀ ਹੱਕ ਬਣਦਾ ਸੇਵਾ ਦਾ, ਉਸ ਦੀ ਸੇਵਾ ਕਰਨਾ ਉਸ ਦੀ ਘਰ ਹੈ, ਹੋਰ ਆਪਾਂ ਕੀ ਇਹੋ ਕਰਨਾ, ਇਹਨਾਂ ਦੀ ਖਾਤਰ ਹੀ ਫਿਰਦੇ ਜਵਾਕਾਂ ਦੀ ਖਾਤਰ ਹੈ। ਬਸ ਤੁਸੀਂ ਤਾਂ ਹੁਣ ਆਰਾਮ ਕਰਿਆ ਕਰੋ, ਤੁਹਾਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਹੁਣ। ਮੈਂ ਤਾਂ ਇਉਂ ਇੱਧਰ ਆ ਕੇ ਆਰਾਮ ਨਾਲ ਪੈ ਗਿਆ ਸੀ, ਮੈਂ ਉੱਥੇ ਕੰਮ ਧੰਦਾ ਕਰ ਦਿਨ ਉਹ ਕਰੂਗੇ ਆਪਾਂ, ਇੱਥੇ 10 ਮਿੰਟ ਦਮ ਲੈ ਲਈਏ ਮਾਂ ਭਰਾ, ਅੱਖ ਜੀ ਲੱਗ ਜਾਂਦੀ ਹੈ ਕਈ ਵਾਰੀ, ਉੱਥੇ ਲੱਗਦੀ ਨਹੀਂ ਮੈਂ 2 ਮਿੰਟ। ਕਿਉਂ ਜੇ ਜੀ ਤੁਹਾਡੀ ਆਪਦੀ ਕੁੜੀ ਹੈ ਦੇਖ ਲਓ ਹਨਾ, ਤੇ ਹੁਣ ਪ੍ਰਗਟ ਵੀ ਮੇਰਾ ਦੋਸਤ ਹੈਗਾ। ਨਹੀਂ ਨਹੀਂ ਸਾਨੂੰ ਉਹ ਹੀ ਹੈ, ਸੇ ਵੀ ਤੁਸੀਂ ਕੁੜੀ ਬਣਾ ਕੇ ਰੱਖੋ। ਨਹੀਂ ਨਹੀਂ ਸਾਡੇ ਆਪ ਦੇ ਜਵਾਕਾਂ ਵਰਗੀ ਹੈ, ਸਾਡੀ ਇੰਨੀ ਮਿਹਰਬਾਨੀ ਹੈ, ਮਹਾ ਬੇਸਰ ਸਰ ਉਹ ਸਾਡਾ ਇਹ ਜੇ ਗੱਲ ਦਾ ਕੋਈ ਹੋਰੀ ਕਰੀ ਸਾਡੇ ਕੋਲੇ ਕੋਈ ਫਰਕ ਨਹੀਂ, ਕੋਈ ਸਾਡੇ ਜਵਾਕਾਂ ਵਰਗੇ ਆ, ਉਹਨਾਂ ਨੇ ਚੱਕਣਾ, ਉਹਨਾਂ ਨੇ ਧਰਨਾ, ਸਾਰਾ ਕੁਝ ਉਹਦੇ ਪਰ ਆਹੋ ਹੀ ਹੈ। ਹਾਂ ਸਹੀ, ਇੱਕ ਤਾਂ ਇਹ ਹੁੰਦਾ ਵੀ ਇਹਨੂੰ ਕਿਸੇ ਨੇ ਮੁਖਤਿਆਰੀ ਨਹੀਂ ਦੇਣੀ, ਉਹਨੂੰ ਹੱਥ ਨਹੀਂ ਲਾਉਣਾ ਕਿਸੇ ਦੇ, ਉਹਦੇ ਘਰ ਹੈ ਉਹਦੇ ਬਾਹਰ ਉਹਨੂੰ ਚੀਜ਼ ਹਨਾਉਣੀ ਉਹਨੇ ਦੇਖਣੀ ਹੋਣੀ ਹੈ। ਐ ਹੈ ਨਾ ਜੀ, ਰਿਸ਼ਤੇਦਾਰੀ ਕਰਕੇ ਹੀ ਕੀਤਾਗਾ ਸੀ ਭਰੋਸੇ ਨਾਲ। ਨਾ ਨਾ ਕੋਈ ਬੇਸਨ ਸਰ, ਬਾਕੀ ਐ ਨਾ ਸਾਡੀ ਥੋੜੀ ਲਾਡਲੀ ਰੱਖੀ ਵੇ, ਜੇ ਕੋਈ ਮਾੜੀ ਮੋਟੀ ਗਲਤੀ ਕਰਦੇ ਤਾਂ ਬਸ ਮਾਫ ਕਰ ਦੇ, ਸਾਨੂੰ ਵੀ ਉਦੋਂ ਲਾਡਲੀ ਆ ਤੁਹਾਡੇ ਨੂੰ ਖਬਰ ਹੈ, ਤੁਸੀਂ ਦੇਖੇ ਤਾਂ ਸੀ ਜਦੋਂ ਗਈ ਪੁੱਛ ਕੇ ਦੇਖੋ, ਤੁਸੀਂ ਇੰਨਾ ਲੜ ਕਰੇ ਹੋਣੇ ਜਿੰਨਾ ਅਸੀਂ ਕਰਦੇ ਆ। ਐ ਐਵੇਂ ਲੱਗਦਾ ਹੁੰਦਾ ਵੀ ਹਿਰਕੀ ਨਹੀਂ ਹੋਏ ਸਹੁਰੇ ਹੁੰਦੇ, ਆਪਦੇ ਵਾਂਗੂ ਜਵਾਕ ਨੂੰ ਰੱਖਣ, ਫੇਰ ਹੀ ਜਵਾਕ ਆ ਪਿਆਰ ਕਰਦਾ ਮੋਹ ਕਰਦਾ। ਚਲੋ ਤੁਸੀਂ ਐਂ ਕਰੋ ਆਰਾਮ ਕਰ ਲਓ, ਫਿਰ ਨਾ ਦਵਾਈ ਹਾਂ ਕੋਈ ਨਹੀਂ ਮਿਲਿਆ, ਬਸ ਤੁਸੀਂ ਆਰਾਮ ਕਰੋ, ਮੈਂ ਬੋਲ ਗਿਆ ਜੇ ਲੈਤੀ ਹੈ। ਠੀਕ ਹੈ, ਤੇ ਮੈਨੂੰ ਕੋਈ ਗੱਲ ਨਹੀਂ, ਚਲੋ ਕੀ ਭੱਜਣਾ ਪਈਆਂ ਚ ਸਭ ਨੂੰ ਲੈ ਦੱਸ, ਜੇ ਨਹੀਂ ਕੋਈ ਆਉਂਦਾ ਫਿਰ ਆ ਲੱਗਦਾ ਹੁਣ ਮੇਰਾ ਪਤਾ ਨਹੀਂ ਲੈਤਾ, ਤੇ ਊਂ ਦੱਸ ਕੋਈ ਇੰਨੀ ਕੁ ਸੱਟਾਂ ਨਾਲ ਕੀ ਹੁੰਦਾ ਹੁੰਦਾ, ਜੱਟਾਂ ਨੂੰ ਮਾੜੀਆਂ ਮੋਟੀਆਂ ਤਾਂ ਵੱਜੀ ਜਾਂਦੀਆਂ ਰਹਿੰਦੀਆਂ। ਵੀਰੇ ਮਾਂ ਨੂੰ ਵੀ ਭੇਜ ਦਿਓ, ਚੰਗਾ ਜ਼ਰੂਰ ਭੇਜਾਂਗੇ ਭੈਣੇ, ਫਿਕਰ ਨਾ ਕਰ। ਚਲ ਚੰਗਾ ਵਾ, ਚੰਗਾ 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 ਦੀਦੀ, ਹੁਣ ਤੂੰ ਜੇਬ ਕਾਤੋਂ ਫਰੋਲੀ ਇੰਨਾ ਵਾ? ਜੇਬ ਆਇਆ ਭੈਣੇ, ਫਿਰ ਮੈਂ ਕੁਝ ਖਾਣ ਨੂੰ ਤਾਂ ਲੈ ਕੇ ਨਹੀਂ ਆਇਆ, ਠੀਕ ਹੈ ਮਾਂ? ਚਲੋ ਕੋਈ ਗੱਲ ਨਹੀਂ, ਪਤਾ ਲੈਣ ਆਏ ਸੀਗੇ, ਨਹੀਂ ਤਾਂ ਅਸੀਂ ਲੈ ਕੇ ਨਹੀਂ ਬਈ, ਪੈਸੇ ਨਹੀਂ ਨਹੀਂ ਲੈ, ਇਹ ਦੱਸ ਤੂੰ ਫੜ ਲੈ, ਹੱਕ ਬਣਦਾ ਲੈ ਭੈਣੇ ਤੂੰ, ਨਾ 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 ਕੋਈ ਗੱਲ ਨਹੀਂ, ਤੁਸੀਂ ਆ ਕੋਈ ਨਾ ਦੀਦੀ ਨਾਲ ਲੈ ਗਈ ਜਿਹੇ ਜਿਹੇ ਭੈਣਾਂ ਵੀ। ਚਲੋ ਠੀਕ ਹੈ, ਚੱਲਦੇ ਆ। ਪਹੁੰਚ ਗਏ ਵੀਰੇ, ਮੈਨੂੰ ਫੋਨ ਕਰ। ਹਾਂ ਜ਼ਰੂਰ, ਨਾਲੇ ਤੁਸੀਂ ਐਵੇਂ ਨਾ ਆਪਦੇ ਭੈਣ ਦੀਆਂ ਗੱਲਾਂ ਤੇ ਬੜੀ ਗੌਰ ਜੀ ਨਾ ਕਰਿਓ, ਉਹ ਨਹੀਂ ਤਾਂ ਬਸ ਉਹੀ ਕਰੀ ਜਾਂਦੀ ਹੈ ਸਾਡੀ ਰੱਖੀ ਵੀ, ਤੁਸੀਂ ਟੈਨਸ਼ਨ ਨਾ ਲਓ, ਤੇ ਬਾਕੀ ਤੁਸੀਂ ਵੀ ਧਿਆਨ ਹੀ ਰੱਖਿਓ, ਚੰਗਾ ਦੀਦੀ? ਨਹੀਂ ਨਹੀਂ, ਤੁਸੀਂ ਕਾਹ ਤੋਂ ਟੈਨਸ਼ਨ ਲੈਤੇ ਆ, ਮੈਂ ਬੈਠੀ ਆ, ਜੇ ਕੋਈ ਗੱਲਬਾਤ ਹੋਊਗੀ ਮੈਂ ਆਪੇ ਹੈਂਡਲ ਕਰੂੰਗੀ। ਗੱਲਬਾਤ ਤਾਂ ਕਾਹਦੀ ਹੋਣੀ ਆ, ਬਸ ਹੈਪੀ ਨੂੰ ਦਵਾਈ ਦੂਈ ਦਵਾ ਦਿਓ, ਸੈੱਟ ਆ ਉਹ, ਕੋਈ ਨਾ ਦਵਾ ਦਾਂਗੇ, ਉਹ ਤਾਂ ਉਹੀ ਘਬਰਾਹਟ ਜੀ ਕਰੇਗਾ। ਚੰਗਾ ਜੀ ਲਾ ਲਈ, ਚੰਗਾ ਚੰਗਾ ਜੀ, ਤਾਂ ਆਪੇ ਲਾਉਣਾ ਪਊ ਇਹਦਾ ਹੀ ਘਰ ਵਾਰ ਆ ਭਾਈ। ਚੰਗਾ ਭਾਈ, ਹੌਲੀ ਜਾਈ। ਹਾਂ ਕੋਈ ਨਹੀਂ।
ਐਸ ਕਰਮਾ ਦੀਦੀ ਉਹ ਤਾਂ ਮੇਰੀ ਗੱਲ ਸੁਣੋ ਘਰ ਤਾਂ ਮੇਰਾ ਪਰ ਐਂ ਕਾਹਤੋਂ ਕਹਿੰਦੇ ਆ ਇਹ ਨਹੀਂ ਹੋਰ ਸੀ ਉਹ ਨਹੀਂ ਉਹੀ ਕੋਈ ਦਿਮਾਗ ਚ ਗੱਲ ਆ ਗਈ ਹੋਊਗੀ ਕਿਤੇ ਕੋਈ ਸੀਰੀਅਲ ਦੇਖ ਲਿਆ ਉਹਦੀਆਂ ਕੋਈ ਗੱਲਾਂ ਬੋਲਣ ਲੱਗ ਗਿਆ ਹੋਊਗਾ ਚੱਲ ਤੂੰ ਆ ਜਾ ਐਵੇਂ ਕਮਲਿਆਂ ਵਾਂਗੂ ਕਰਨ ਲੱਗ ਜਾਂਦੀ ਆ ਲੈ ਮਾਂ ਵੀ ਉਹ ਬੈਠੀ ਹੈ ਦੇਖ ਲੈ ਡੀਕੀ ਜਾਂਦੀ ਆ ਆਪਾਂ ਨੂੰ ਡੀਕ ਤਾਂ ਹੁੰਦ ਗਈ ਆ ਫਿਰ ਮਾਪਿਆਂ ਨੂੰ ਲੈ ਡੀਕਾ ਤਾਂ ਹੋਰ ਕਿਹਨੂੰ ਡੀਕਾ ਬਾਪੂ ਵੀ ਠੀਕ ਸੀਗਾ ਚੱਲ ਪਿਓ ਦੀ ਤਾਂ ਹੁੰਦ ਗਈ ਆ ਬਾਪੂ ਵੀ ਠੀਕ ਸੀ ਉਹ ਤਾਂ ਖੁਸ਼ ਸੀਗੀ ਕਹਿੰਦੀ ਹੋਰ ਮਾਂ ਨੂੰ ਭੇਜ ਦੀ ਕਹਿੰਦੀ ਉਹਨਾਂ ਦੀ ਕੁੜੀ ਵੀ ਉੱਥੇ ਆ ਚਲੋ ਬਾਪੂ ਵਧੀਆ ਸੀ ਕਹਿੰਦਾ ਪੁੱਤ ਕੋਈ ਗੱਲ ਨੀ ਅਸੀਂ ਆਪਦੀ ਧੀ ਬਣਾ ਕੇ ਰੱਖਾਂਗੇ ਨਵੇਂ ਨਵੇਲਿਆਂ ਤਾਂ ਭਾਈ ਜਾਣਾ ਔਖਾ ਬੁੜੀ ਤਾਂ ਹੈ ਨੀ ਉਹਨਾਂ ਦੇ ਦਾਲ ਦੂਲ ਚੀਰ ਕੇ ਰੱਖਤੀ ਭਾਂਡੇ ਮਾਂਜਤੇ ਚਾਹ ਲੈ ਸਾਰਾ ਕੁਛ ਕਰਤਾ ਚੱਲ ਕੱਪੜੇ ਬਦਲ ਕੇ ਬਣਾ ਲੈ ਨਾ ਹੋ ਜੇ ਮੈਂ ਚੱਲ ਫਿਰ ਮੈਂ ਖੇਤ ਗੇੜਾ ਮਾਰਿਆ ਵਾ ਫਿਰ ਠੀਕ ਹੈ ਚੱਲ ਮਾਰਿਆ ਮੈਂ ਕੱਪੜੇ ਬਦਲ ਜੀ ਮੈਂ ਕੱਪੜੇ ਬਦਲ ਜੂਗਾ ਨਹੀਂ ਤਾਂ ਪ੍ਰਗਟ ਨੂੰ ਮਿਲ ਲੂਗਾ ਪਰ ਜੇ ਖੇਤ ਹੋਇਆ ਤਾਂ ਹਾਂ ਹਾਂ ਦੋ ਮਿੰਟ ਦੇ ਬਸ ਬਾਤ ਕਰ ਲਾਂਗੇ ਹਾਂ ਹਾਂ ਵੀ ਹੁਣ ਵੀ ਭਾਈ ਉਹਦੇ ਸਹੁਰੇ ਤੇ ਤੁਹਾਨੂੰ ਪਤਾ ਸੱਟਾਂ ਵੱਜੀਆਂ ਸੀ ਮੜਾ ਉੱਠਦਾ ਹਰ ਹਰ ਜਮਾਂਦਾ ਆਪਣਾ ਚੱਲ ਤੇ ਨਾਲੇ ਮੈਂ ਚੱਲ ਖੇਤ ਦੇਖ ਲੂ ਨਰਮਲ ਮੈਂ ਹੋਰ ਦੁਬਾਰੇ ਖੇੜ ਗਿਆ ਤਾਂ ਇੱਕ ਕਰੀ ਹੋਰ ਚੁਗ ਲਈਏ ਨਹੀਂ ਫਿਰ ਟਿੰਡੇ ਤੋੜ ਲਾਂਗੇ ਹੈ ਨਾ ਮਾਂ ਟਿੰਡੇ ਤੋੜ ਲਾਂਗੇ ਪਤਾ ਕਹਿੰਦਾ ਉਹ ਦੋ ਵਾਰੀਆਂ ਤਾਂ ਲਾਈ ਲਈਆਂ ਹੁਣ ਆਪਾਂ ਦੇਖ ਲਿਓ ਭਾਈ ਵਾਲੇ ਨਾ ਹੋਣ ਦੇਖ ਲਿਓ ਜੇ ਤਾਂ ਥੋੜੇ ਹੋਏ ਟਿੰਡੇ ਤੋੜ ਲਾਂਗੇ ਨਹੀਂ ਚੁਗ ਲਾਂਗੇ ਨਹੀਂ ਪੱਟ ਕੇ ਪਰਾਂ ਮਾਰਾਂਗੇ ਆਪੇ ਦੇਖੀ ਜਾ ਐਤ ਕੀ ਤਾਂ ਬਚਾਲੋ ਬਚਾਲੋ ਚੁਰ ਸਿਆ ਜਾ ਵੀ ਹੋਇਆ ਪਏ ਕਈ ਹੰਦੇ ਸੁੱਕੀ ਜਾਂਦਾ ਨਾਲ ਨਾਲ ਪਤਾ ਨਹੀਂ ਤੇ ਨਾਲ ਹੋਰ ਨਹੀਂ ਕੁਝ ਬੋਲਿਆ ਹੈ ਪੀ ਕੁਝ ਨਹੀਂ ਬੋਲਿਆ ਨਾ ਕੁਝ ਨਹੀਂ ਬੋਲੇ ਕੰਮ ਕਰੀ ਜਾਂਦਾ ਹਰ ਤਾਂ ਪਹਿਲੀ ਵਾਰ ਗਏ ਸੀ ਐਂ ਤਾਂ ਫਿਰ ਉਹਦੇ ਤਾਂ ਨਵੇਂ ਲੂੜੇ ਲੂੜੇ ਪਾਏ ਸੀ ਐਂ ਉੱਪਰ ਜਾਂ ਸੁਣ ਲੱਗਾ ਨਾ ਸਹੀ ਸੀ ਮੈਨੂੰ ਤਾਂ ਪਹਿਲੀ ਲੱਗਿਆ ਤਾਂ ਮੈਂ ਪੱਗ ਤੋਂ ਬਿਨਾ ਲੱਗਿਆ ਸੀ ਉਹ ਤਾਂ ਉੱਪਰ ਆ ਜਾ ਪੱਗ ਦਾ ਕਰ ਚਿੱਟੀ ਹੋਈ ਹੈ ਵਿਚਾਰੇ ਦੀ ਸਿਰ ਵੀ ਚਿੱਟਾ ਸੀ ਸਿਰ ਨਹੀਂ ਸਹੀ ਠੀਕ ਸੀਗਾ ਚੱਲ ਅੱਧਾ ਕੁ ਸੱਚ ਜਾ ਤਾਂ ਤੁਹਾਡਾ ਆ ਗਿਆ ਜਿੰਨਾ ਚਿਰ ਮੈਂ ਆਪਣੀ ਦੇਖ ਕੇ ਆਉਂਦੀ ਧੀ ਦਾ ਘਰ ਆਪਦੀ ਦਾ ਹੁਣ ਜੇ ਸੱਚ ਸੁੱਚ ਤਾਂ ਮੈਨੂੰ ਨਹੀਂ ਆਉਂਦਾ ਮੇਰਾ ਮਾਲਕਾ ਬਖਸ਼ੀ ਹੋਏ ਤੁਹਾਨੂੰ ਜਨਾਨੀਆਂ ਕੀ ਨੀ ਬਣਾਇਆ ਮੈਨੂੰ ਤਾਂ ਰੱਬ ਨੂੰ ਬਸ ਦੋ ਹੀ ਗੱਲ ਹੈ ਤੂੰ ਅਜਾ ਆਪ ਹੀ ਵਗ ਜਾਂਦੀ ਸਾਨੂੰ ਕਿਉਂ ਭੇਜਿਆ ਨਾ ਤੁਹਾਡਾ ਹੱਕ ਸੀ ਪਹਿਲਾਂ ਚੱਲ ਫੇਰ ਚੰਗਾ ਵਹਿਮ ਨਾ ਕਰਿਆ ਕਰ ਮਾਲਾ ਮੂਲਾ ਲੈ ਲੈ ਹੁਣ ਤਾਂ ਤੂੰ ਕੁੜੀ ਵਿਆਹ ਲਈ ਮਾਲਾ ਚ ਪੀ ਜਾਇਆ ਕਰ ਹੁਣੇ ਲੈ ਲੈ ਮਾਲਾ ਐਦੋਂ ਪਹਿਲਾਂ ਮਾਲਾ ਵੀ ਫੜਾਤੀ ਮਸਾਂ ਇਹ ਕਹਿੰਦਾ ਵੀ ਹੁਣ ਜਮਾ ਮੰਜੇ ਤੋਂ ਪੈਰ ਨਹੀਂ ਲਾਉਣਾ ਵੀ ਆਪਦੇ ਜਾਣੀ ਕਰਦੀ ਤਾਂ ਸਾਰਾ ਕੰਮ ਹੈ ਤੁਹਾਡੇ ਹੈਲੋ ਜੀ ਰੋਟੀ ਖਾ ਲਓ ਉਹ ਤੈਨੂੰ ਵੀ ਹੋਈ ਗਿਆ ਹੁਣ ਮੈਨੂੰ ਰੋਟੀ ਨਾ ਲਿਆ ਕਰ ਤੂੰ ਪਾ ਕੇ ਮੈਂ ਆਪੇ ਚੱਕ ਕੇ ਖਾਊਂ ਜਾਂਦਾ ਇੱਕ ਦੋ ਲੱਖ ਪੰਜਾਹ ਵਾਰ ਗਏ ਤਾ ਤੇਰੇ ਦਿਮਾਗ ਚ ਨਹੀਂ ਬੈਠਦੀ ਗੱਲ ਫਿਰ ਤੁਸੀਂ ਐਂ ਘਬਰਾਉਂਦੇ ਕਾ ਤੂੰ ਜੀ ਘਬਰਾਉਂਦੇ ਨਾ ਫਲਾਨਾ ਤੇ ਮੈਂ ਵੀਹ ਮੇਰੇ ਮੱਥੇ ਨਾ ਲੱਗੇਗਾ ਮੈਂ ਆਪੇ ਚੱਕ ਕੇ ਖਾਊਂਗਾ ਚੱਕ ਕੇ ਲਿਆਉਂਦੀ ਆ ਰੋਟੀ ਦੂਜੇ ਦਿਨ ਮੇਰੀ ਗੱਲ ਸੁਣੋ ਜੀ ਵਿਆਹਣ ਵੇਲੇ ਤਾਂ ਤੁਸੀਂ ਮੈਨੂੰ ਕਿਹਾ ਨਹੀਂ ਵੀ ਮੇਰੇ ਵਿਆਹਣ ਵੇਲੇ ਨਹੀਂ ਕਹੇ ਜੀ ਵਿਆਹਣ ਵੇਲੇ ਮੈਨੂੰ ਪਤਾ ਸੀ ਵੀ ਆਹ ਆਊਗਾ ਮੇਰੇ ਨਾਲ ਸਿਆਪਾ ਜਾਣ ਨੂੰ ਮੇਰੀ ਨੂੰ ਦਿਖਾਇਆ ਮੈਨੂੰ ਕੁਛ ਹੋਰ ਵਿਆਹਦਾ ਮੈਨੂੰ ਕਿਸੇ ਹੋਰ ਨਾਲ ਤੁਸੀਂ ਤਾਂ ਮੈਨੂੰ ਵੇਖਿਆ ਹੀ ਨਹੀਂ ਸੀ ਜੀ ਵਿਆਹ ਵਾਲੇ ਦਿਨ ਹੀ ਵੇਖਿਆ ਤੁਸੀਂ ਐਂ ਕਾਹਤੋਂ ਕਰਦੇ ਹੋ ਮੇਰੀ ਕਿਸਮਤ ਫੁੱਟੀ ਹੈ ਜਿਹੜੀ ਫੁੱਟਣੀ ਸੀ ਸਾਨੂੰ ਤਾਂ ਬਾਈ ਨੇ ਬਾਲੀ ਤਸੱਲੀ ਦਿੱਤੀ ਸੀ ਤੁਹਾਡੇ ਬਾਰੇ ਤਸੱਲੀ ਦਿੱਤੀ ਸੀ ਬਾਈ ਨੇ ਉਹ ਜਿਹਾ ਬਾਈ ਹੈ ਮੇਰੀ ਗੱਲ ਸੁਣ ਕੋਈ ਗੱਲ ਹੀ ਨਹੀਂ ਸੁਣਦਾ ਨਾ ਤਾਂ ਬਾਈ ਸੁਣਦਾ ਮੇਰੀ ਗੱਲ ਨਾ ਮੇਰਾ ਪਿਓ ਸੁਣਦਾ ਨਾ ਕੋਈ ਹੋਰ ਸੁਣਦਾ ਮੇਰੀ ਗੱਲ ਸੁਣੋ ਜੀ ਕਿ ਕੋਈ ਹੋਰ ਪਸੰਦ ਆ ਤੁਹਾਡੇ ਉਹ ਪਹਿਲਾਂ ਟਿਕ ਕੇ ਪਸੰਦ ਨਾ ਪਸੰਦ ਤੇਰੇ ਨਾਲ ਸਾਰੀਆਂ ਚੰਗੀਆਂ ਪਰ ਆ ਵਗਿਆ ਤੂੰ ਇੱਥੋਂ ਖੜੀ ਹੋ ਜਾ ਮੈਂ ਤੁਹਾਨੂੰ ਦੱਸਾਂ
ਮੇਰੀ ਗੱਲ ਸੁਣੋ ਜੀ, ਕੱਲ ਵੀਰੇ ਵਰਗਿਆਂ ਨੂੰ ਕਾਹਤੋਂ ਨੀ ਬੁਲਾਇਆ? ਉਹ ਮੈਂ ਤੈਨੂੰ ਹੁਣ ਦੱਸ ਦੂੰ, ਤੂੰ ਪਹਿਲਾਂ ਖੜੀ ਹੋ ਜਾ, ਮੈਂ ਤੰਨੂਆਂ ਨੂੰ ਫੜ ਕੇ ਤੇਰੇ ਲਵੇੜੇ ਚੱਲ ਆਇਆ ਨਾ ਰਾਹੋਂ। ਆਏ ਕਿਵੇਂ ਲੈ ਜਾ ਪਰਾਂ, ਮੇਰਾ ਕੀ ਕਸੂਰ ਹੈ ਜੀ? ਕਸੂਰ ਆ ਤੇਰਾ, ਸਾਰਾ ਕਸੂਰ ਹੀ ਆ ਤੇਰਾ, ਜਿਹੜਾ ਘਰੇ ਆ ਗਈ ਅਜੇ ਕਸੂਰ ਪੁੱਛਦੀ ਹੈ। ਮੇਰੇ ਮਾਂ ਪਿਓ ਨੇ ਇੰਨੇ ਪੈਸੇ ਲਾਏ, ਤੁਸੀਂ ਪੈਸੇ ਪੈਸੇ ਮੈਂ ਮੋੜ ਦੂੰ, ਤੂੰ ਵੱਧ ਹੀ ਮੋੜ ਦੂੰ 2 ਲੱਖ ਤੇ ਮਾਰੀਆ ਮੇਰਾ ਖਹਿੜਾ ਛੱਡ। ਆਏ ਨੀ ਮੈਂ ਸੜਦੀ ਖਹਿੜਾ, ਵਿਆਹ ਕਰਕੇ ਆਈ ਆ ਮੈਂ ਤੇਰੇ ਨਾਲ। ਵਿਆਹ ਕਰਕੇ ਆਈ? ਵਿਆਹ ਨੂੰ ਤਾਂ ਤੁਸੀਂ ਭੈਣ ਦੇ ਦੱਸ ਆਨੰਦ ਕਾਰਜ ਦਵਾਈ ਸੀ ਮੈਨੂੰ, ਪਰ ਹੋ ਜਾ ਚੁੰਨੀ ਚੜਾਵ ਕਰਿਆ ਸੀ, ਮੈਂ ਕਿਸੇ ਦਾ ਕੋਈ ਲਿਖ ਲਗਾ ਨੀ, ਮੈਂ ਤਾਂ ਆਪਾਂ ਨਵੇੜੂੰਗਾ ਜਾਂ ਭੱਜ ਪਰਾਂ। ਆਏਗਾ ਤੂੰ ਕਰਦੇ ਹੋ ਜੀ ਨਵੇੜੂ, ਮੈਂ ਹਾਂ ਤੂੰ ਖੜੀ ਹੋਇਆ, ਮੈਂ ਕਾਹ ਨੂੰ ਛਿੱਤਰ ਖਾਣਾ, ਤੂੰ ਮੈਂ ਆਗੇ ਤਰਸ ਗਾਉਂਗਾ ਲੱਗ ਗਏ ਸਰ ਰੋਣ ਜੇ ਢੰਗੀਆਂ ਕਰੀ ਜਾਂਦੀ ਹੈ। ਵੇਖੋ ਜੀ ਮੇਰੀ ਮਾਂ ਨੇ ਮੈਨੂੰ ਮਸਾ ਤੋਰਿਆ, ਮਾਂ ਨੇ ਤੇਰੀ ਨੇ ਮਸਾ ਤੋਰਿਆ, ਤੇਰੀ ਮਾਂ ਨੇ ਤੋਰਿਆ, ਤੇਰੀ ਮਾਂ ਨੇ ਜਾਨੂ ਮੇਰੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ, ਮੇਰੇ ਦਿਲ ਚ ਖਾ ਲਓ ਨਾ ਜੀ, ਖਾ ਲਓ ਰੋਟੀਆਂ। ਜੇ ਮੇਰੀ ਮਾਂ ਦਾ ਫੋਨ ਆ ਗਿਆ, ਉਹਨੂੰ ਫੋਨ ਚ ਕੀ ਕਹੂੰਗੀ, ਵੀ 4 ਦਿਨ ਹੋ ਗਏ ਮੰਮੀ ਬੁਲਾਇਆ ਨੀ, ਨਾ ਮੇਰੇ ਹੱਥ ਦੀ ਪੱਕੀ ਰੋਟੀ ਖਾਂਦਾ, 2 ਦਿਨਾਂ ਨੂੰ ਭੈਣ ਵੀ ਜਾਵੜੂਗੀ, ਮੈਨੂੰ ਵਿਆਹ ਕਿਹੜਾ, ਮੈਨੂੰ ਤਾਂ ਸਜ਼ਾ ਮਿਲ ਗਈ। ਕੀ ਕਰਦਾ ਹੁਣ? ਮੈਂ ਤਾਂ ਖੇਤ ਜਾ ਕੇ ਆਉਂਦਾ ਸੀ। ਨਾਲੇ ਤੇਰੀ ਭੂਆ ਆਉਂਦੀ ਆ ਘਰੇ, ਰਹੀ ਖੇਤ ਗੇੜਾ ਮਾਰ ਕੇ ਆ ਜਾ, ਤੇ ਨਾਲ ਪਾਸੋਂ ਤੇ ਸਾਰਾ ਆਇਆ ਕੱਲ ਸੀ ਤੇ ਉਹਨੂੰ ਬੁਲਾਇਆ ਸੀ, ਤੂੰ ਕੀ ਗੱਲ ਭਾਈ? ਉਹਨੂੰ ਮੈਂ ਕੀ ਬੁਲਾਉਣਾ ਯਾਰ, ਕੀ ਬੁਲਾਉਣਾ ਨੀ, ਤੇਰਾ ਦੱਬਿਆ ਕੁਛ ਨੇ, ਤੈਨੂੰ 15 ਲੱਖ ਰੁਪਇਆ ਦਿੱਤਾ ਇਹਨਾਂ ਨੇ। ਮੈਨੂੰ ਕੋਈ ਮਤ ਨੀ, ਮੈਂ ਨਾ ਅਗਲੇ ਨੂੰ ਕੋਈ ਚੀਜ਼ ਮੰਗਾ ਅਗਲੇ ਤੋਂ, ਨਾ ਮੈਂ ਅਗਲੇ ਨੂੰ ਕੋਈ ਗੱਲ ਹੋਰ ਕਹਾਂ, ਵੀ ਤੇਰੀ ਫਿੱਟ ਆ ਤੂੰ ਹੀ ਕਰਨੀ ਹੈ ਗੱਲ, ਪਹਿਲਾਂ ਤੂੰ ਕਹਿੰਦਾ ਵੀ ਮੈਨੂੰ ਦੱਸ ਮੈਂ ਫਿੱਟ ਆ ਗੱਲ, ਤੇ ਹੁਣ ਤੂੰ ਡਾਂਗੇ ਜਾਣ ਲੱਗਾ। ਪਰ ਉਹ ਕੁੜੀ ਨੀ ਜਿਹੜੀ ਮੈਂ ਵੇਖੀ ਸੀ, ਮੈਂ ਉਹਨਾਂ ਘਰੇ ਹੋਰ ਕੁੜੀ ਦੇਖੀ, ਹੋਰ ਉਹਨਾਂ ਕੁੜੀ ਕਿੱਥੋਂ ਪੁੱਛਣਾ ਦੁਬਾਰੇ, ਜੇ ਤੂੰ ਬਾਅਦ ਸ਼ੱਕ ਸੀ ਕੋਈ ਗੱਲ ਆ, ਹੋਰ ਕੁੜੀਆਂ ਉੱਤੋਂ ਡਿੱਗੀ ਉਹਨਾਂ ਘਰੇ, ਹੋਰ ਬਹੂ ਆ ਨਾ ਜਾਂ ਕੁੜੀ ਸੀ, ਦੋ ਹੀ ਜਾਣੀਆਂ ਸੀ ਉੱਥੇ, ਘਰੇ ਹੋਰ ਕੌਣ ਸੀ? ਪਹਿਲਾਂ ਤਾਂ ਨਫੇ ਲੋਟ ਨੇ ਕਹਿੰਦੇ ਉਹਦੇ ਘਰੇ ਭੇਜ ਦੇ ਉਹਦੇ ਤਾਂ ਦੇਖਣ, ਪਹਿਲਾਂ 20 ਕੁੜੀਆਂ ਪਹਿਲਾਂ ਤੂੰ ਦੇਖ ਕੇ ਚੜਤੀਆ, ਹੁਣ ਵਿਆਹ ਕੇ ਨਾ ਤੈਨੂੰ ਛੱਡਣ ਨੂੰ ਫਿਰਦਾ। ਮੈਂ ਇਹ ਗੱਲ ਹੋਰ ਨੀ ਦਿੰਦੀ, ਖੁੰਡਾ ਦੇ ਲੈ ਪਾ ਮੈਨੂੰ ਕੁਛ ਹੋ ਜੇ, ਮੇਰੇ ਬੱਚੇ ਸੱਟਾਂ ਨੇ, ਮੈਂ ਤੈਨੂੰ ਅੱਜ ਨੂੰ ਉਦਾਂ ਦਾ ਹੀ ਕਰਦਾ ਲੋਟ ਜਿਹੜਾ ਤੂੰ ਚਾਂਭਣੇਗਾ, ਸਾਰੇ ਛੋਟੇ ਨੇ ਮੈਂ ਤਬਾਹ ਪੱਟਦੀ। ਬੜਾ ਯਾਰ ਲੋੜਾ ਆਇਆ ਇਹਨੇ, ਬੜਾ ਹੱਦ ਪੜ ਵੀ, ਜਦੋਂ ਮੇਰੀ ਮਜ਼ਬੂਰੀ ਵੀ ਸੁਣ ਲਓ, ਕੋਈ ਮੇਰੀ ਵੀ ਕੋਈ ਗੱਲ ਮੇਰੀ ਵੀ ਸੁਣ ਲਓ, ਉੱਧਰ ਪੁਰਾਣੇ ਨੂੰ ਕਹਿਣਾ ਉਹ ਨਹੀਂ ਸੁਣਦਾ, ਕੁੜੀ ਨਹੀਂ ਸੁਣਦੀ, ਹੁਣ ਉੱਤੇ ਉਹ ਅਲੱਗ ਹੈ, ਤੇ ਜਿਹੜੀ ਕੁੜੀ ਮੈਨੂੰ ਦਿਖਾਈ ਆ ਉਹ ਤਾਂ ਕੁੜੀ ਨਹੀਂ, ਉਹ ਸਿਆਪਾ ਜਾਣ ਨੂੰ ਯਾਰ ਲੈ ਰਹੇ ਹੁਣ, ਬੜਾ ਸਿਆਪਾ, ਅੱਜ ਭੂਆ ਨੂੰ ਬੁਲਾਊਗਾ, ਉਹ ਆ ਕੇ ਉਹ ਲੈਕਚਰ ਦੇਈ ਜਾਊਗੀ, ਬੜਾ ਯਾਰ ਤਪਾਇਆ। ਚੱਲ ਮਨ ਅਗਰ ਖੇਤ ਚੱਲ ਫਿਰ ਦੇਖਦੇ ਹਾਂ, ਆਉਣਾ ਤਾਂ ਪਊਆ ਜੇ ਭੂਆ ਅੱਗੇ ਕੋਲੇ ਤਾਂ ਕੇ ਜਾਣਾ ਪਊਆ। ਚੱਲ ਭੂਆ ਨੂੰ ਪੁੱਛਦਾ, ਭੂਆ ਕੀ ਕਹਿੰਦੀ ਆ, ਜੇ ਭੂਆ ਹੀ ਗੱਲ ਸੁਣ ਲੈ ਮੇਰੀ, ਭੂਆ ਹੀ ਸਮਝਾ ਦੇ, ਇਹਨਾਂ ਦੇ ਦਿਮਾਗ 'ਚ ਵਾੜ ਦੇ। ਚੱਲ ਕੋਈ ਨਾ ਚੱਲੀਏ ਖੇਤ। ਬਾਲੀ ਹੋ ਗਈ ਹੋਰ, ਮੈਨੂੰ ਤਾਂ ਨਾ ਜਦੋਂ ਪਤਾ ਲੱਗਿਆ ਤੇ ਮੈਂ ਆਖ ਪਤਾ ਲਿਆਵਾਂ ਜਾ ਕੇ, ਤੇ ਮੈਂ ਜੇ ਫੋਨ ਤੇ ਪੁੱਛੂਗੀ, ਫੋਨ ਤੇ ਉਹ ਤਾਂ ਪੁੱਛ ਲਿਆ ਸੀ ਜਵਾਕਾਂ ਨੂੰ, ਤੇ ਚੱਜਣਾ ਜਵਾਕ ਬੋਲੇ ਜੇ ਨਾ ਉਹਦੇ, ਮੈਂ ਆਖਿਆ ਤੂੰ ਮੈਨੂੰ ਕਿਉਂ ਨੀ ਦੱਸਿਆ? ਬੋਲੇ ਕੀ ਚੱਜਣਾ, ਮੈਂ ਤੈਨੂੰ ਤੇ ਕਹਿ, ਮੈਂ ਤਾਂ ਤੈਨੂੰ ਫੋਨ ਹੀ ਕਰਦਾ ਸੀ। ਅੱਛਾ ਯਾ ਜੀ, ਆ ਹੁਣ ਆਪਣਾ 5-6 ਦਿਨ ਹੋ ਗਏ। ਅੱਛਾ, ਬਹੂ ਨਾ ਐਵੀਂ ਮਾੜੀ ਮਾੜੀ ਗੱਲ ਤੇ ਜਿੱਦਣ ਲੱਗ ਗਿਆ, ਲੈ ਬੁਲਾਉਂਦਾ ਨੀ ਚਲਾਉਂਦਾ ਨੀ, ਜਾਂ ਜੇ ਕੋਈ ਉਹ ਬੁਲਾਊ ਤਾਂ ਉਹਨੂੰ ਪੁੱਠਾ ਬੋਲਦਾ। ਕੀ ਗੱਲ ਫਿਰ ਹੁਣ? ਕੀ ਪਤਾ ਕਹਿੰਦਾ ਹੁਣ ਮੇਰੇ ਫਿੱਟ ਨੀ ਮੋਟੀ ਹੈ। ਤੇ ਕਿਉਂ ਉਹਦੇ ਫਿਰ ਬਹੂ ਦੇਖੀ ਨੀ ਸੀਗੀ ਕੁੜੀ ਤੁਸੀਂ? ਮੈਂ ਤੈਨੂੰ ਤਾਂ ਕਹਿੰਦਾ ਵੀ ਤੂੰ, ਮੈਂ ਮੋੜ ਮੋੜ ਪੁੱਛਿਆ ਵੀ ਭਾਈ ਤੇਰੇ ਗੱਲ ਠੀਕ ਆ ਫਿੱਟ, ਤੂੰ ਦੇਖ ਲੈ ਹੁਣ, ਫਿਰ ਕੱਲ ਨੂੰ ਤੂੰ ਮੈਂ ਕਰਿਆ ਮੈਂ ਖੂੰਡੇ ਨਾਲ ਡਹਿ ਜੂੰਗਾ। ਹਾਂ ਭਾਈ, ਫਿਰ ਠਕੋਰ ਕੇ ਕਹੀ ਹੈ, ਸਿਆਣੇ ਬੰਦਿਆਂ ਨੂੰ ਝਟ ਖੇ ਪਾ ਦਿੰਦੇ ਨਾ, ਨਾਲੇ ਤਾਂ ਹੁਣ ਪ੍ਰੋਣ ਦੀ ਬੇਇੱਜ਼ਤੀ ਕਰਾਊਗਾ। ਹਾਂ ਉਹਨੇ ਕਰਾਇਆ, ਹਾਂ ਉਹਨੇ ਗਾਉ ਕਰਿਆ, ਸਾਡੇ ਨੇ 10-15 ਲੱਖ ਰੁਪਇਆ ਲਾਇਆ, ਅਗਲਾ ਬੰਦੇ ਨੇ 30 ਲੱਖ ਲਿਖਾਊ ਲਿਖਿਆ ਹੁੰਦਾ ਬਾਈ, ਅਗਲਾ ਲਿਖਿਆ ਹੁੰਦਾ, ਮੈਂ ਹੈਰਾਨ ਗਈ। ਰੋਜ਼ ਹੀ ਜਾਂਦੇ ਰੋੜੇ ਕੋਲੇ, ਜਿੱਥੇ 10 ਲੱਖ ਦਾ 20 ਪਾਉਂਦਾ, 20 ਪਾਉਂਦਾ, 40 ਪਾਉਂਦਾ।
माड़ी गलो देख के इस विरोध के अखा मिचना जे हूं इस लोड से पूरे जवाक सारे भाई किसी के मतलब तो मैं बना ही सोहनी लगी मुड़ता मैं उधर ही गई सी हो कुछ नहीं हाँ। सारा काम कर दी है हाँ। बगाने घर टेंशन हो जाए हां मापिया घर धी होर होंगी बगाने घर होर होंगी फर्क पैदा झिड़को जवाक ना माड़ा मोटा कहो मैं तो होर स्नेह दे दिन मैं तो तेरी सट्ट करके आई सी मैं देख लू लड़क हां तू समझा सुनू जा बराबर बराबर मापे पेकिया तक गल वग जाए ठकोरिया मैं कुड़ी नहीं तो भाई कि मेरे को सोर कहूगा मगरों कहना अपने को रहा बुढ़े बाकी श्री ए नहीं पता मुंडा पैसे देख के हो गया हो कुड़ी भारी नु की है पैसे ले लगे उन्होंने लग गई हेलो हां पुत रोई का तो जानी है कोई गल भी दस रोटी नहीं फड़ी का तो ना फड़ी रोटी फिर नहीं आके जीवन मैं दसदा तो हैगा सी आए कहना आके हो रू जा सी एनू आए हो गया भी ये प्यो दे सट बजी है कि ओरी टेंशन बन गया ये प्यो की सट बजी की कहदी टेंशन बन गया तो ऊ चंबड़िया होगा वाला अच्छा बुलाउंदा नहीं गा मारा था नहीं तेरे की गोली बज गई रे मैं तो पहले ही डर सीगा नाले पंड रुपया दी खोलती वागरू वागरू की इलाज बनावांगे नाले बेइज्जती आख्या मुंडे जे नू महा ना भी गज रज के ब्याह कर लांगे आए अपनी कुड़ी नू की होया मोटी है मोटी है मोटी है पैर ते पानी नहीं पैण दिता मुंडे जे ने अपने ने ले दस ते तू खा ले रोटी चंगा तू रो ना ते जीत ते जीवन ता खेत गए होया नरमा रहिंदा एक दिन दा ते माया आउनी हैगी माया आके कर दियां गल जे कोई देख दियां जीवन नूं नहीं मैं दसदी हैगी हजे माया आउनी है रोण दी लोड़ नहीं हैगी इहदे प्यो नाल करांगे गल ठीक है रो ना मैं आ गई बस होर संसे खड़े हो गए कहिंदे कुड़ी बारों उठाती है के संसा मुक गया के ऐ नहीं पता भी ये तो संसे बदणगे चंगा भला ना कोई होर आहो हो जांदा नहीं तो वह चिट्टी दाड़ी वाला पाल लिया कोई सोहना नहीं वास्ता नहीं अहि जी करेले वर्गी कुड़ी सी मुंडे जे ने ना हिंड नूं पिछा नहीं दिता अपने ने चंबली ला आ गया लै करमाला देखी जांदी सी मैं तेरे प्यो कहिंदा इत्थी फिरदा हैगा ना कितें मैं की करा पुआ मैं इधर मेरे पुआ बाली माड़ी हुई है बस तेन की दसा की हो गया
ਕੀ ਹੋਣਾ ਸੀ ਸਿਆਪਾ ਜਾਣ ਨੂੰ ਜਿਹੜੀ ਕੁੜੀ ਮੈਨੂੰ ਦਿਖਾਈ ਸੀ ਉਹ ਤਾਂ ਕੁੜੀ ਨੀ ਉਹ ਤਾਂ ਛੜੀ ਵਰਗੀ ਕੁੜੀ ਸੀ ਉਹ ਗਦੈਲਾ ਆ ਮੇਰੇ ਪੱਲੇ ਪਾਤਾ ਮੈਂ ਤਾਂ ਹੁਣ ਮੈਨੂੰ ਕੋਈ ਇੰਨਾ ਕੁਛ ਮੇਰੇ ਸਾਰੀ ਜ਼ਿੰਦਗੀ ਕੱਢਣੀ ਆ ਮੈਂ ਦੱਸ ਕਿਵੇਂ ਕੱਢਾਂ ਕੋਈ ਮੇਰੀ ਗੱਲ ਹੀ ਨੀ ਸੁਣਦਾ ਨਾ ਤਾਂ ਮੇਰਾ ਪਿਓ ਸੁਣਦਾ ਨਾ ਸਾਡਾ ਪ੍ਰਾਹੁਣਾ ਆ ਸੁਣਦਾ ਤੂੰ ਐ ਕਪੂਆ ਮੇਰੀ ਗੱਲ ਸੁਣ ਲੈ ਮੇਰਾ ਨਿਬੇੜ ਦੇ ਨਾ ਖੇੜਾ ਛੜਾ ਦੇ ਭੂਆ ਬਣ ਮੈਂ ਤਾਂ ਸੁਣ ਲੂੰਗੀ ਤੇ ਜੇ ਅਗਲਾ 15 ਦਿੱਤਾ ਅਗਲੇ ਨੇ ਆਪਾਂ ਤਾਂ 17 ਦੇ ਦਾਂਗੇ ਮੇਰਾ ਖੇੜਾ ਛੜਾ ਦੇ 17 ਦਿੱਤੇ ਜਾਂਦੇ ਹੁੰਦੇ ਨੇ 17 ਨੂੰ ਪੁੱਤੇ ਦੇ ਕਿਤੇ ਐਂ ਬਣਦੇ 17 ਜੱਟਾਂ ਦੀਆਂ ਤੀਆਂ ਕਿਤੇ ਅੱਖਾਂ ਦੀਆਂ ਕੋਕੜੀਆਂ ਕੁੜੀ ਨੂੰ ਕੋਈ ਕਰੇਲੇ ਵਰਗੀ ਕੁੜੀ ਹੈ ਆਪਦੀ ਮਾੜਾ ਜਿਹਾ ਮੂੰਹ ਮੱਥਾ ਦੇਖ ਲੈਂਦਾ ਤੈਨੂੰ ਕੋਈ ਮਾਂ ਚੰਗੇ ਘਰ ਦਾ ਰਿਸ਼ਤਾ ਨਹੀਂ ਕਰਦਾ ਸੀ ਨਾਲੇ ਤਾਂ ਅਗਲੇ ਨੇ 5 ਰੁਪਈਆਂ ਦੀ ਦਿੱਤੀ ਹੈ ਨਾਲੇ ਕੁੜੀ ਦਿੱਤੀ ਹੈ ਕੰਮ ਵਾਲੀ ਕੁੜੀ ਹੈ ਆਖੇਗਾ ਮੈਨੂੰ ਸੁਣਨ ਸਾਰੀ ਲੱਗ ਗਈ ਹੁਣ ਤੂੰ ਵੀ ਇਹਨਾਂ ਦੀ ਬੋਲੀ ਚ ਬੋਲਣ ਲੱਗ ਗਈ ਦੱਸ ਕੰਮ ਨੂੰ ਕਿਵੇਂ ਇਕੱਲੇ ਨੂੰ ਚੱਕਣਾ ਜਦੋਂ ਮੇਰੀ ਮਾਪੀ ਨਹੀਂ ਮਿਲਦੀ ਉਹਦੇ ਨਾਲ ਕਿਉਂ ਨਹੀਂ ਮਿਲਦੀ ਕੀ ਗੱਲ ਹੈ ਜੋ ਉਹੀ ਕੁੜੀ ਹੈ ਉਹੀ ਕੁੜੀ ਨੀ ਬੂਆ ਮੇਰੀ ਗੱਲ ਕਿਉਂ ਨੀ ਸੁਣਦੇ ਤੁਸੀਂ ਉਹੀ ਕੁੜੀ ਹੋਵੇ ਮੇਰੇ ਕੋਈ ਦਿਮਾਗ ਚ ਫਰਕ ਪਿਆ ਫੋਟੋ ਦੇਖੀ ਸੀ ਤੂੰ ਫੋਟੋ ਕਿਉਂ ਦੇਖੀ ਸੀ ਮੈਂ ਉਹਨੇ ਇੱਕ ਤੇਲ ਮੁੱਕ ਗਿਆ ਸੀ ਮੋਟਰਸਾਈਕਲ ਚ ਲੈਣ ਵਗ ਗਿਆ ਮੈਂ ਕਿਤੇ ਉਹ ਕੁੜੀ ਹੈ ਪਤਲੀ ਜੀ ਕੁੜੀ ਸੀ ਉਹ ਤਾਂ ਇਹਦਾ ਹੋਰ ਹੀ ਇੱਕ ਦੈਲਾ ਆ ਇਹਦੋਂ ਮੈਂ ਕੀ ਕਰਾਉਣਾ ਕੁਛ ਨੀ ਗਦੈਲਾ ਜਾਂ ਕੀ ਹੋਇਆ ਗਦੈਲਾ ਜੀ ਬਲਾਈ ਸੋਹਣਾ ਕੰਮ ਕਰਦੀ ਹੈ ਜੇ ਕੋਈ ਤੁਹਾਡੇ ਫੁਕਰੀ ਆ ਗਈ ਤੁਹਾਡਾ ਘਰ ਨਹੀਂ ਰਹਿਣਾ ਜਿਵੇਂ ਤੁਹਾਡੇ ਲੱਛਣ ਹੈ ਸਾਰਾ ਦਿਨ ਡੱਕਾ ਨਹੀਂ ਤੋੜਦੇ ਤੁਸੀਂ ਬਾਹੀ ਜੋਹੀ ਆਣਾ ਦੀ ਚੱਟ ਜ਼ਿਮੀਂਦਾਰ ਦੀ ਧੀ ਖੜਦੀ ਨਹੀਂ ਇਹ ਤੂੰ ਇੰਨਾ ਸ਼ੁਕਰ ਮੰਨ ਜਿਹੜੀ ਤੁਹਾਡੇ ਮੂਹਰੇ ਨਹੀਂ ਬੋਲਦੀ ਉਹ ਮੂਹਰੇ ਦਾ ਕੀ ਦੇਖਿਆ ਭੂਆ ਇਹ 5 ਦਿਨਾਂ ਚ ਨਾ ਮੂਹਰੇ ਕੀ ਦੇ ਕੁਛ ਨਹੀਂ 5 ਦਿਨਾਂ ਨਾਲ ਉਹ ਤਾਂ 1 ਦਿਨ ਚ ਹੀ ਪਤਾ ਲੱਗ ਜਾਂਦਾ ਮੈਨੂੰ ਤਾਂ ਇਹਦੀ ਕੁੜੀ ਦਾ ਹੁਣ ਕੁੜੀ ਹੈ ਕਿੱਥੇ ਇੱਥੇ ਬਿਰਦੀ ਹੋਈ ਅੰਦਰ ਆਪਾਂ ਰੋਟੀ ਬਣਾਉਣ ਆਈ ਸੀ ਮੈਂ ਰੋਟੀ ਫੜੀ ਨਹੀਂ ਪਰ ਛੋਤਰੀ ਬਿਰਦੀ ਫੋਨ ਜਾ ਕਰੀ ਜਾਂਦੀ ਆ ਪਤਾ ਨਹੀਂ ਕਿਹਨੂੰ ਜੇ ਉਹਨੇ ਆਪਦੀ ਮਾਂ ਨੂੰ ਫੋਨ ਕਰਤਾ ਫੇਰ ਕੀ ਜਵਾਬ ਦੇਵੇਂਗਾ ਮਾਂ ਕੀ ਜੱਜ ਲੱਗੀ ਉਹਦੇ ਕਰਦੇ ਨੇ ਕਿਸੇ ਨੂੰ ਜਦੋਂ ਮੇਰੀ ਕੋਈ ਗੱਲ ਨਹੀਂ ਸੁਣਦਾ ਮੇਰੀ ਕੋਈ ਤਾਂ ਕੋਈ ਮਜਬੂਰੀ ਨਹੀਂ ਮਨ ਤਾਂ ਸੁਣਦਾ ਮੇਰੀ ਮਜਬੂਰੀ ਵੀ ਸੁਣ ਲਓ ਕੋਈ ਗੱਲ ਭੂਆ ਫਿਰ ਤੇਰੀ ਮਜਬੂਰੀ ਸੁਣ ਕੇ ਕਿੱਥੇ ਛੱਡ ਗਏ ਉਹਨੂੰ ਦੱਸ ਮੈਨੂੰ ਆਪਣੀਆਂ ਕੀ ਕੁੜੀਆਂ ਨਹੀਂ ਉਹ ਜਿਹੜੇ ਪ੍ਰਾਹੁਣੇ ਨੇ ਕਰਾਇਆ ਜੇ ਕੁੜੀ ਕਰੇ ਵਾਂ ਤੇ ਫਿਰ ਕੀ ਕਰੇਗਾ ਮੈਂ ਸਾਰੀ ਉਮਰ ਜ਼ਿੰਦਗੀ ਘਟਣੀ ਹੈ ਯਾਰ ਮੇਰੀ ਕੋਈ ਗੱਲ ਕਿਉਂ ਨਹੀਂ ਸੁਣਦਾ ਨਾ ਭਾਈ ਮੈਨੂੰ ਤਾਂ ਇਹ ਗੱਲ ਤੇਰੀ ਬੁਰੀ ਲੱਗਦੀ ਹੈ ਤੂੰ ਐਂ ਆਖਗਾ ਮੇਰੇ ਪਿਓ ਦੇ ਮਗਰ ਲੱਗਦੀ ਠੀਕ ਹੈ ਜੱਟਾਂ ਨੇ ਤੀਆਂ ਨੂੰ ਕੁਛ ਨਹੀਂ ਹੋਇਆ ਹੁੰਦਾ ਮੈਨੂੰ ਤਾਂ ਕੁੜੀ ਵਧੀਆ ਲੱਗਦੀ ਹੈ ਠੀਕ ਹੈ ਭਾਰੀ ਹੈ ਜ਼ਰੂਰ ਭਾਰੀ ਹੈ ਇੰਨੇ ਪੈਸੇ ਕਿੱਥੋਂ ਦੇਵੇਂਗਾ ਨਾਲੇ ਬਦਨਾਮੀ ਨਾਲੇ ਕਿਵੇਂ ਨੱਕ ਕੱਢ ਕੇ ਤੁਰੋਂਗੇ ਪਿੰਡ 'ਚ ਉਹ ਕਿੱਲਾ ਘੱਟ ਬਾਲੂ ਬੂਆ ਮੇਰਾ ਖੜਾ ਛੜਾ ਦੇ ਤੂੰ ਐਂ ਕਿੱਲੇ ਬਣ ਜਾਂਦੇ ਨੇ ਤੇ ਘੱਟ ਵਾਉਂਦੇ ਨੇ ਹੁੰਦੇ ਨੇ ਅਗਲਾ ਖੁਕਾ ਤੇ ਕਿੱਲਾ ਗਾਲੇ ਕੀ ਦੱਸੇਗਾ ਲੋਕਾਂ ਨੂੰ ਮੈਂ ਬਹੂ ਛੱਡੀ ਆ ਮੈਂ ਕਹਿ ਦੂੰਗਾ ਪਸੰਦ ਨਹੀਂ ਭਰਾ ਮੈਂ ਤਾਂ ਬਹੂ ਹੋਰ ਪਸੰਦ ਨਹੀਂ ਆਈ ਪਸੰਦ ਨਹੀਂ ਰਹਿਣ ਦੇ ਇਹ ਜੀਆਂ ਗੱਦਾਂ ਨੂੰ ਕੋਈ ਨਾ ਅੱਜ ਹੋਰ ਸਵੇਰੇ ਹੋਰ ਕੋਈ ਜਵਾਕ ਜੰਨਾ ਹੋ ਜੂ ਪੈਰ ਲੱਗ ਜਾਣਗੇ ਉਹ ਤੂੰ ਤਾਂ ਭੂਆ ਹੋਰ ਹੀ ਗੱਲਾਂ ਬਸ ਲੈ ਹੁਣ ਬਣ ਜਾ ਉੱਠ ਕੇ ਦੱਸ ਹਾਂ ਹੋਰ ਪੀੜੀ ਵਧਾ ਦੇ ਤੂੰ ਤਾਂ ਕਾ ਪੀੜੀ ਫਿਰ ਵਧਣੀ ਨਹੀਂ ਸੁੱਖ ਨਾਲ ਹੁਣ ਪੀੜੀ ਦੇ ਮਾਰੇ ਨੇ ਤਾਂ ਉਹ ਝੁੰਟੀ ਆ ਜਦੋਂ ਬੁਲਾਉਂਗਾ ਫੇਰ ਹੀ ਵਧੂਗਾ ਪੀੜੀ ਹਾਂ ਬਦਾ ਬੁਲਾ ਨਹੀਂ ਕਹੂਗੀ ਬਸ ਮੈਂ ਹਾਂ ਜ਼ਮੀਨਾਂ ਵਿਕ ਜਾਂਦੇ ਹੁੰਦੇ ਜ਼ਮੀਨ ਵੇਚ ਕੇ ਤੈਨੂੰ ਕਿਤੇ ਹੋਰ ਨਾ ਦੇ ਦੇ ਜ਼ਮੀਨਾਂ ਉਹ ਗੱਲਾਂ ਕਰਦਾ ਠੀਕ ਆ ਮੰਮੀ ਠੀਕ ਆ ਹੁਣ ਕਿਵੇਂ ਅੰਦਰ ਜੀ ਬੈਠੀ ਹੈ ਕੁਛ ਨਹੀਂ ਲਾਈ ਜਾਂਦੀ ਇਸ ਤੋਂ ਤਾਂ ਕਿਸੇ ਨੂੰ ਹੈ ਹਾਂਜੀ ਮੰਮੀ ਨੂੰ ਫੋਨ ਲਾਇਆ ਕਿਉਂ ਲਾਇਆ ਫਿਰ ਮੰਮੀ ਨੂੰ ਫੋਨ ਕੀ ਗੱਲ ਭੂਆ ਜੀ ਤੁਹਾਨੂੰ ਪਤਾ ਤਾਂ ਹੈਗਾ ਹੀ ਆ ਹਾਂ ਕੀ ਕਹਿੰਦਾ ਹੁਣ ਲੜਦਾ ਭੂਆ ਜੀ ਕਹਿੰਦਾ ਮੇਰੇ ਪਸੰਦ ਨਹੀਂ ਤੂੰ ਕੋਈ ਨਾ ਭੌਂਕੀ ਜਾਣ ਦੇ ਕਿਉਂ ਉਹਨਾਂ ਦੀ ਜਾਨ ਦੁਖੀ ਕਰੀ ਆ ਤੂੰ ਫੋਨ ਲਾਇਆ ਮਾਂ ਨੂੰ ਫੋਨ ਲਾ ਕੇ ਕਹਿੰਦੀ ਆਈ ਨਾ ਮੈਂ ਕਾਹਦੀ ਮਾਰੀ ਬੈਠੀ ਆ ਦੋ ਦਿਨ ਹੋ ਗਏ ਮੈਂ ਜਾਂਦੀ ਨਹੀਂ ਅੱਜ ਵੀ ਨਹੀਂ ਜਾਂਦੀ ਮੈਂ ਧੱਕੇ ਖਾਣ ਦੇ ਪਰੇ ਉਹਨੂੰ ਭੂਆ ਜੀ ਤੁਸੀਂ ਮੇਰੀ ਮੰਮੀ ਨਾਲ ਗੱਲ ਕਰ ਲਿਓ ਆਉਗੀ ਜੀ ਮੈਂ ਕਰ ਲੂੰਗਾ ਉਹ ਵਿਚਾਰੀ ਦੀ ਇੱਥੇ ਆ ਕੇ ਜਾਣ ਉੱਥੇ ਕੀ ਦੱਸ ਕੇ ਆਉਗੀ ਉਹ ਨਾ ਭੂਆ ਜੀ ਮੈਨੂੰ ਐਂ ਦੱਸੋ ਕਿ ਐਂ ਕਹੀ ਜਾਂਦਾ ਵੀ ਮੈਂ ਤੈਨੂੰ ਨਹੀਂ ਵੇਖਿਆ ਸੀ ਹੋਰ ਸੀ ਮੈਨੂੰ ਹੋਰ ਦੀ ਸਮਝ ਨਹੀਂ ਐਵੇਂ ਮਾਰੀ ਜਾਂਦਾ ਪਕਾਈ ਇਹਦਾ ਤਾਂ ਮੂੰਹ ਉਹੀ ਗੱਲ ਆ ਵੀ ਕਹਾੜੇ ਪਾਟਿਆ ਮੂੰਹ ਹੈ ਲੱਗੀ ਜਾਂਦਾ ਤਵਲਾ ਬੋਲਣ ਨਾ ਤਾਂ ਉਹਨਾਂ ਨੂੰ ਉਹੀ ਗੱਲਾਂ ਦੁਖੀ ਕਰਦਾ ਨਾਲੇ ਫਿਰ ਤੇਰਾ ਕੀ ਲੈ ਲੂਗਾ ਨਾ ਬੁਲਾਊਗਾ ਕੀ ਕਰ ਲੂਗਾ ਮਹੀਨਾ ਨਾ ਬੁਲਾਊ ਦੋ ਨਾ ਬੁਲਾਊ ਜਿਹੜੇ 1500 ਕਿੱਲੇ ਜ਼ਮੀਨ ਆ ਨਾ 17 ਆਪਣੀ ਸਾਰੀ ਤੇਰੇ ਨਾਲ ਕਰਾ ਦਿਆਂਗੇ ਮੇਰਾ ਭਰਾ ਮੈਥੋਂ ਬਾਹਰ ਨਹੀਂ ਜਮਾਂ ਨਾ ਮਾਂ ਪਿਓ ਦੀ ਜਾਨ ਦੁਖੀ ਕਰ ਅਸੀਂ ਕੀ ਕਿਸੇ ਦੀਆਂ ਕੁੜੀਆਂ ਨਹੀਂ ਸੀ ਮੇਰੀ ਗੱਲ ਸੁਣੋ ਬੂਆ ਜੀ ਉਦੋਂ ਤਾਂ ਚੱਲ ਮੈਨੂੰ ਐ ਹੋ ਗਿਆ ਵੀ ਬਾਪੂ ਜੀ ਦੇ 60 ਵੱਜੇ ਵੀ ਇਹਦੇ ਬੋਝ ਪੈ ਗਿਆ ਹੁਣ ਤਾਂ ਬਾਪੂ ਜੀ ਠੀਕ ਹੋ ਗਏ ਇਹਦੇ ਕਾਹਦੇ ਬੋਝ ਪੈਣ ਮਸਤੇ ਹੈ ਨਾ ਦੀਦੀ ਦੇ ਆਖੇ ਲੱਗਦੇ ਤੇ ਨਾ ਬਾਈ ਦੇ ਹਾਂ ਨਾ ਪਰਾਉਣੇ ਦਾ ਕੰਮ ਐ ਲੈ ਦੱਸ ਹੈ ਕਿਤੇ ਚਾਂਬੜਿਆ ਫਿਰਦਾ ਲੈ ਦੱਸ ਨਾਲੇ ਜੀ ਬਾਈ ਕੱਲ ਗੁੱਸੇ ਹੋ ਕੇ ਗਏ ਆ ਬਾਈ ਕਹਿੰਦਾ ਤੂੰ ਤਾਂ ਭਾਈ ਵੀ ਸਾਡੇ ਆਖੇ ਵੀ ਨਹੀਂ ਲੱਗਦਾ ਤੇ ਜੇ ਨਾ ਬਣਾਉਣ ਦੇ ਰੱਸਾ ਹੀ ਲਾ ਦੇ ਨਾ ਬੂਆ ਜੀ ਮੇਰਾ ਜਮਾ ਨਾ ਦੱਸ ਮਾਨ ਮੇਰਾ ਵੀਰ ਆਇਆ ਸੀ ਘਰੇ 2 ਮਿੰਟ ਵੀ ਨਹੀਂ ਖੜਿਆ ਉਹਨਾਂ ਨਾਲ ਗੱਲਾਂ ਵੀ ਨਹੀਂ ਕੀਤੀਆਂ ਖੜਦਾ ਨਾ ਪੁੱਤ ਵੀ ਜੋ ਤੇਰੇ ਨਾਲ ਨਹੀਂ ਮਨ ਮੰਨਿਆ ਉਹਦਾ ਵੀਰੇ ਕਿੱਥੋਂ ਚੰਗੇ ਲੱਗਦੇ ਨੇ
ਮੇਨ ਗੱਲ ਤਾਂ ਸਾਰੀ ਤੇਰੀ ਸੀ। ਮੈਨੂੰ ਕਹਿੰਦਾ ਮੈਂ ਤਾਂ ਤੈਨੂੰ ਛੱਡੂਗਾ ਜੀ। ਤਾਂ ਮਾਰੀਆਂ ਸੀ ਟੱਕਰਾਂ, ਮੈਂ ਤਾਂ ਬਥੇਰੀਆਂ ਮਾਰ ਕੇ ਆਈ ਸੀ ਉੱਥੇ। ਮੈਂ ਤਾਂ ਆਖਿਆ ਕਿਤੇ ਪਤਾ ਨਹੀਂ ਕਿੱਧਰ ਭੱਗ ਗਿਆ, ਪਤਾ ਨਹੀਂ ਘਰੇ ਫਿਰਦਾ, ਪਤਾ ਨਹੀਂ ਭੱਗ ਗਿਆ। ਤੇ ਕੋਈ ਨਾ, ਤੂੰ ਤਾਂ ਇੱਛੇ ਨਾ ਲੈ, ਜਮਾਂ ਨਾ ਲੈ, ਸਾਰੇ ਤੇਰੇ ਮੰਗ ਰਹੇ। ਜੇ ਭੂਆ ਜੀ ਮੇਰੀ ਮੰਮੀ ਕੋਲੇ ਐਂ ਕਹਿਤਾ ਵੀ ਮੈਂ ਤਾਂ ਤੁਹਾਡੀ ਕੁੜੀ ਨੂੰ ਛੱਡੂਗਾ, ਮੇਰੀ ਮਾਂ ਦੇ ਤਾਂ ਬੋਝ ਪੈ ਜੂ। ਤੂੰ ਮਾਂ ਨੂੰ ਕਿਉਂ ਫੋਨ ਕਰਿਆ? ਤੂੰ ਕਰਨਾ ਨਹੀਂ ਸੀ, ਉਹ ਤਾਂ ਕੱਲ 5 ਰੁਪਈਆਂ ਦੀ ਲਾ ਕੇ ਹਟੇ ਨੇ। ਉਹ ਮੇਰੇ ਬਿਨਾ ਸਾਰਦੀ ਨੀ ਜੀ, ਉਹ ਤਾਂ ਵੀਰੇ ਨੇ ਦੱਸਿਆ, ਕਹਿੰਦਾ ਅੱਜ ਵੀ ਸਾਡੇ ਨਾਲ ਆਉਂਦੀ ਸੀ ਵੀਰੇ ਵਰਗੇ ਜਦੋਂ। ਤੇ ਫੇਰ ਤੂੰ ਦੱਸਤਾ ਸੀ ਉਹਨਾਂ ਨੂੰ? ਮੈਂ ਉਹਨੂੰ ਦੱਸਿਆ ਨੀ ਜੀ ਵੀਰੇ ਨੂੰ। ਵੀ ਬੁਲਾਉਂਦਾ ਨੀ ਮੈਨੂੰ ਵੀਰੇ? ਵੀਰਾ ਤਾਂ ਕਹਿੰਦਾ ਬੋਝ ਪੈਂਦਾ ਇਹਦੇ। ਕੋਈ ਨਾ ਬਾਈ, ਠੀਕ ਹੋ ਜਾਊਗਾ। ਬਸ ਦੱਸੀ ਨਾ, ਕੋਈ ਨਾ, ਜੇ ਤੇਰੀ ਮਾਂ ਆ ਗਈ ਮੈਂ ਆਪੇ ਕਹਿ ਦੂੰ ਉਹਨੂੰ। ਮੈਂ ਰਹਿ ਗਈ, ਮੈਂ ਜਾਂਦੀ ਨੀ ਅੱਜ। ਚੰਗਾ ਭੂਆ ਜੀ, ਮੈਂ ਤੁਹਾਡੇ ਵਾਸਤੇ ਰੋਟੀ ਲਿਆਵਾਂ? ਰੋਟੀ ਤਾਂ ਮੈਂ ਹੁਣ ਤਾਂ ਖਾ ਕੇ ਆਈ ਹਾਂ, ਕੋਈ ਨਾ ਮੇਰੇ ਕਿਹੜੀਆਂ ਰੋਟੀਆਂ ਮੇਰੀਆਂ ਤਾਂ ਉਹੀ ਗੱਲ ਆ ਵੀ ਗੁਆਲੀ ਦੇ ਜਾਣੇ ਨੇ ਸਾਰਾ ਕੁਛ ਭੁਲਾ ਤਾ, ਤੇ ਮਸਾਂ ਤਾਂ ਉਹੀ ਗੱਲ ਆ ਵੀ ਮੈਂ ਤਾਂ ਆਖਿਆ ਕਿ ਸੋਹਣੀ ਕੁੜੀ ਆ, ਕੰਮ ਵਾਲੀ ਹੈ, ਕਿਉਂ ਟਿਆ ਗਿਆ? ਪਰ ਇਹ ਤਾਂ ਭਾਈ ਮਸਤਿਆ ਫਿਰਦਾ। ਕੋਈ ਹੋਰ ਚੀਜ਼ ਬਣਾ ਦਿੰਦੀ ਖਾਣੀ? ਨਾ ਬਸ ਪੁੱਤ, ਚੀਜ਼ਾਂ ਚੂਜ਼ਾਂ ਤਾਂ ਹੁਣ ਸਾਰੀਆਂ, ਮੈਨੂੰ ਸੋਨੂੰ ਦੇਖ ਕੇ ਸਾਰੀ ਭੁੱਖ ਮਰ ਗਈ। ਚਲ ਮੈਂ ਫਿਰ ਚਾਹ ਬਣਾ ਲੈਂਦੀ ਹਾਂ। ਚਲ ਕੋਈ ਨਾ, ਤੂੰ ਚਾਹ ਚੂ ਨਾ, ਤੂੰ ਉਹਨੂੰ ਨਾ ਬਾਈ ਹੱਥ ਛੇੜਿਆ ਨਾ ਕਰ, ਇਹੋ ਜਿਹਾ ਕੋਈ ਥਾਂ ਸੱਟ ਮਾਰਦਾ ਹੁੰਦਾ। ਭੂਆ ਜੀ ਮੈਂ ਤਾਂ ਰੋਟੀ ਫੜਾਈ ਸੀ, ਮੈਂ ਛੇੜਨ ਨੂੰ ਉਹਨੂੰ ਕੁਛ ਨਹੀਂ ਕਿਹਾ। ਬਸ ਕੁਛ ਨਾ ਕਹੀ, ਮਨ ਮਾਰ ਲਿਆ ਕਰ, ਐਂ ਟੱਪ ਜਾ ਕਰ, ਐਂ ਟੱਪ ਜਾ ਕਰ, ਉਹ ਕੀ ਆਖੂਗਾ ਵੀ ਮੈਨੂੰ ਬੁਲਾਉਂਦੀ ਹੈ? ਪਾਸਾ ਵੱਟ ਕੇ ਲੰਘ ਜਾਂਦਾ ਜੀ। ਬਸ ਟੱਪ ਜਾ, ਟੱਪ ਜਾਣ ਦੇ, ਕਿੰਨਾ ਚਿਰ ਟੱਪੂਗਾ? ਕੱਪੜੇ ਵੀ ਨਹੀਂ। ਜਦੋਂ ਤੇਰੇ ਪਿਓ ਨੇ ਖੁੰਡਾ ਚੱਕਣਾ ਨਾ, ਤੂੰ ਦੇਖੀ ਮੇਰੇ ਭੱਜਿਆ ਫਿਰੂਗਾ, ਤੇ ਜਦੋਂ ਪੰਚਾਇਤ ਇਕੱਠੀ ਕਰ ਲਈ ਉਹਦੀ, ਉਹ ਮੈਨੂੰ ਐਂ ਆਉਂਦਾ ਸੀਗਾ ਨਾ ਕਿ ਭਾਈ ਮੈਂ ਸਿਆਣੇ ਸਿਆਣੇ ਬੰਦਿਆਂ ਨੂੰ ਕਹੀ ਬੈਠਾ। ਨਹੀਂ ਭੂਆ ਜੀ, ਮੇਰੀ ਗੱਲ ਸੁਣੋ, ਜੇ ਰੁੱਸ ਕੇ ਕਿਸੇ ਪਾਸੇ ਭੱਜ, ਕਿਸੇ ਪਾਸੇ ਨਹੀਂ ਜਾਂਦਾ, ਮਸਤ ਹੈ। ਫਿਰ ਅਗਲਾ ਐਂ ਆਖੂਗਾ ਵੀ ਜਿੱਦਣ ਦਾ ਭਾਈ ਇਹਦਾ ਵਿਆਹ ਹੋਇਆ, ਪਤਾ ਨਹੀਂ ਕੁੜੀ ਚ ਨੁਕਸ ਹੈ। ਜਮਾਂ ਨਹੀਂ ਤੈਨੂੰ ਕੋਈ ਕਹਿੰਦਾ, ਸਾਰੇ ਤੇਰੇ ਮੰਗ ਰਹੇ ਤੇ ਮੈਨੂੰ ਸੱਦ ਲੈਣਗੇ ਇੱਥੇ 4 ਬੰਦੇ, ਮੈਂ ਜੋ ਗਿਆ ਹੋਇਆ ਬਾਹਰ ਤੇਰਾ ਡੈਡੀ ਉਹਨੂੰ ਆ ਜਾਣਦੇ। ਮੈਨੂੰ ਕਹਿੰਦੀ ਹੈ ਜੀ ਇਹਨੂੰ ਗੱਲ ਆ ਗਈ ਤਾਂ ਤੂੰ ਮੈਨੂੰ ਕਹਿੰਦੀ, ਜੇ ਉੱਥੇ ਨਾ ਡੱਕੇ ਖੋਲਣ ਲੱਗ ਜੇ। ਨਾਲੇ ਭੂਆ ਜੀ ਆਂਢ ਗੁਆਂਢ ਚ ਸਾਡੇ ਵੀ ਬੇਇੱਜ਼ਤੀ ਹੋ ਜੂਗੀ, ਅਗਲਾ ਆਖੂਗਾ ਪਤਾ ਨਹੀਂ ਕੀ ਕੁੜੀ ਚ ਨੁਕਸ ਆ ਕੋਈ। ਉਹ ਤਾਂ ਭਾਈ ਕਹਿੰਦਾ ਹੀ ਅਗਲਾ, ਉਹ ਤਾਂ 4 ਇਹਨਾਂ ਨੂੰ ਕਹੋ, 2 ਉਹਨੂੰ ਕਹੋ, ਨਾਲੇ ਤੁਸੀਂ ਮੇਰੇ ਕੁਝ ਹੋਰ ਕਹੂਗਾ ਤਾਂ ਫਿਰ। ਨਾਲੇ ਉਹ ਬਾਈ ਪ੍ਰਗਟ ਨੂੰ ਪਤਾ ਹੀ ਸੀ ਵੀ ਮਾੜੀ ਜੀ ਭਾਰੀ ਆ ਬਾਈ ਕੁੜੀ, ਉਹ ਕਹਿੰਦਾ ਮੁੰਡਾ ਵੀ ਹੁੰਦਾ ਕੀ ਹੈ। ਤੇ ਫਿਰ ਮੁੰਡਾ, ਜੇ ਕੁੜੀ ਭਾਰੀ ਹੈ, ਕੁੜੀ ਸੋਹਣੀ ਹੈ, ਮੁੰਡਾ ਤਾਂ ਸੋਹਣਾ ਵੀ ਨਹੀਂ, ਚਿੱਟੀ ਤਾਂ ਉਹਦੀ ਦਾੜੀ ਹੋਈ ਪਈ ਹੈ, ਉਹ ਤਾਂ ਤੇਰੇ ਮਾਂ ਪਿਓ ਨਹੀਂ ਉਹ ਗੱਲ ਹੁਣ ਆਪਦਾ ਮੂੰਹ ਕਹਿੰਦਾ, ਕਹਿਣਾ ਤਾਂ ਹੈ ਨਹੀਂ ਸੀ। ਤੂੰ ਵੀ ਨਾ ਹੁਣ ਮੰਨ ਤੇ ਐਂ ਲਾ ਲਈ ਵੀ ਭੂਆ ਐਂ ਕਹਿੰਦੀ ਸੀ, ਇਹਨੂੰ ਤਾਂ ਗੱਲ ਆਉਂਦੀ ਨਹੀਂ, ਤੂੰ ਦੇਖਦੀ ਹੈ ਤਾਂ ਤੈਨੂੰ ਡਰਾ ਡਰਾ ਦੇਖਦਾ ਜਾਣ ਕੇ, ਇੰਨੀਆਂ ਗੱਲਾਂ ਵਾਲਾ ਹੈ ਨਹੀਂ ਇਹ, ਮੈਨੂੰ ਸਾਰਾ ਭੇਤ ਹੈ ਇਹਦਾ। ਚਲ ਚੰਗਾ ਭੂਆ ਜੀ, ਤੁਸੀਂ ਹਾਂ, ਮੇਰੀ ਮੰਮੀ ਆਉਣ ਵਾਲੀ ਹੈ ਉਹਦੇ ਨਾਲ, ਕੋਈ ਨਾ ਮੈਂ ਡੀਕ ਕੇ ਜਾਊਂਗੀ ਉਹਨੂੰ, ਮੈਂ ਜਾਂਦੀ ਨਹੀਂ। ਚੰਗਾ ਭੂਆ ਜੀ, ਤੂੰ ਟੈਨਸ਼ਨ ਨਾ ਦੇਈ ਉਹਨਾਂ ਨੂੰ, ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ? ਕੋਈ ਨਾ, ਲੈ ਦੱਸ ਕਿੱਥੋਂ ਕੰਮ ਵਧਾ ਕੇ ਉਹ ਜਵਾਕੜੀ ਨੇ ਉਹੀ ਗੱਲ ਆ ਵੀ ਉਹ ਕਰਿਆ ਹੈ ਜਾਣ ਮੁੱਠੀ ਚ ਲਿਆ ਤੀ ਉਹਦੀ, ਕੱਲ ਜਵਾਕੜੀ ਆਈ ਹੈ ਕੀ ਕਿਸੇ ਨੂੰ ਦੱਸੇ ਕੀ ਪੁੱਛੇ, ਇਹੋ ਜਿਹੀਆਂ ਗੱਲਾਂ ਦੇ ਸੁਨੇਹੇ ਤਾਂ ਉਹਦੀ ਦੇ ਦਿੰਦੇ ਨੇ, ਉਦੋਂ ਤਾਂ ਨਹੀਂ ਦੱਸਿਆ ਵੀ ਅਸੀਂ ਕੁੜੀ ਦੇਖਿਆ ਹੈ ਵੀ ਬਾਹਰ ਫਿਰਦੀ ਦੇਖੀ ਹੈ ਜਾਂ ਘਰੇ ਫਿਰਦੀ ਦੇਖੀ ਹੈ, ਮਾੜੀ ਤੇ ਕਰਨ ਵੇਲੇ ਆ ਜੇ ਭੂਆ। ਰੋਣ ਵਾਲੀ ਤਾਂ ਗੱਲ ਕਿਉਂ ਨੀ, ਅੱਗੇ ਕਹਿੰਦੀ ਮੈਨੂੰ ਤਾਂ ਬੁਲਾਉਂਦਾ ਨੀ ਕਿ ਤੇਰਾ ਭਤੀਜਾ ਲੈ। ਨਹੀਂ ਭੈਣੇ, ਨਿਆਣੀਆਂ ਨਾ ਸੁਣਿਆ, ਉਹ ਤਾਂ ਬਸ ਮੈਂ ਹੁਣ 2 ਦਿਨਾਂ ਦੇ ਇੱਥੇ ਬੈਠੀ ਆਈ ਹਾਂ। ਅੱਛਾ, ਮੇਰੇ ਭਰਾ ਦੇ 7 ਵਜੇ ਸੀ, ਮੈਂ ਪਤਾ ਲੈਣ ਆਈ ਸੀ, ਮੇਰੇ ਹੁੰਦੇ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਹੋਰ ਕੀ ਦੇਥੋਂ ਫੜੇਗਾ ਜਦੋਂ ਮੈਂ ਵਿਆਹੀ ਆ ਤੈਨੂੰ, ਹੋਰ ਕੀ ਦੇਥੋਂ ਫੜੂਗਾ ਰੋਟੀ? ਕੋਈ ਨਾ, ਕੁੱਡੀ ਤਾਂ ਗੱਲ ਸੀ ਪੁੱਤ ਰੋਟੀ ਦੀ, ਤੂੰ ਮਾਂ ਨੂੰ ਦੱਸਿਆ, ਐਡੀ ਤਾਂ ਸਾਡੇ ਘਰੇ ਚੱਕਰ ਹੀ ਨਹੀਂ ਸੀ ਰੋਟੀ ਦੀ, ਕੁੜੇ ਤਾਂ 100 ਰੁਪਈਆ ਮੁੰਡਾ, ਅੱਜੀ ਤੂੰ ਨਿੰਦਣ ਲੱਗ ਗਈ, ਕੱਲ ਤੂੰ ਆਈ ਹੈ ਫੇਰ ਤੇਰੀ ਮਾਂ ਵੀ ਆਖੂਗੀ ਵੀ ਮੇਰੇ ਧੀ ਨੂੰ ਲੱਗ ਗਈ। ਭਰਜਾਈ ਨਾਲ ਕਦੇ ਸਾਡਾ ਪਤਾ ਲੈ ਕੇ ਦੇਖੋ, ਕਦੇ ਨੀ ਆਪਦੀ ਭਰਜਾਈ ਨਾਲ ਲੜੀ। ਘੁਮਿਆਰੀ ਨਾ ਆਪਦੇ ਭਾਂਡੇ ਨੂੰ ਸਰਾਉਂਦੀ ਹੁੰਦੀ ਹੈ, ਤੂੰ ਆਈ ਵੀ ਨਾ ਆਖੀ ਵੀ ਹੁਣ ਕਹਿੰਦੀ ਹੈ, ਥੋੜੀ ਜਿਹੀ ਭੈਣੇ ਤੁਹਾਡੀ ਕੁੜੀ ਵੀ ਮੋਟੀ ਮੱਤ ਦੀ। ਕੁੜੇ ਭੈਣ ਜੀ, ਫਿਰ ਆਪਦੇ ਧੀ ਪੁੱਤ ਆਪ ਨੂੰ ਤਾਂ ਕੋਈ ਲੱਗਦਾ ਨੀ ਹੁੰਦਾ ਮੋਟੀ ਮੱਤ ਦੀ ਤਾਂ ਨਹੀਂ ਭਾਈ ਹੈਗੀ। ਜਿਹੜੀ ਗੱਲ ਰਾਹਦੀ ਉਹ ਤਾਂ ਕਹੋ, ਹੁਣ ਤੂੰ ਦੇਖ ਜਦੋਂ ਤਾਂ ਉਹ ਆ ਜਾਂਦਾ, ਨਾ ਤਾਂ ਇਹਨੂੰ ਐਂ ਪਤਾ ਵੀ ਹੁਣ ਇਹਨੂੰ ਰੋਟੀ ਫੜਾਉਣੀ ਹੈ, ਨਾ ਇਹਨੂੰ ਐਂ ਪਤਾ ਵੀ ਹੁਣ ਇਹਨੂੰ ਪਾਣੀ ਫੜਾਉਣਾ ਹੈ। ਜਦੋਂ ਮੈਂ ਇਹ ਸਮਝਾਉਂਦੀ ਹੁੰਦੀ ਹਾਂ ਭਾਈ, ਉਹ ਬਾਹਰੋਂ ਅੰਦਰੋਂ ਆਉਂਦਾ ਪਹਿਲਾਂ ਕੰਮ ਚੋਂ ਹੱਥ ਛੱਡ ਕੇ 6 ਦਿਨ ਉਹਨੂੰ ਪਾਣੀ ਲੈ ਕੇ ਜਾਇਆ ਕਰ। ਕੋਈ ਨੀ ਭੈਣ ਜੀ, ਹਜੇ 4 ਦਿਨ ਤਾਂ ਹੋਏ ਨੇ ਹਨਾ,
ਵੀ ਚੱਲ ਐ ਵੀ ਲੱਗ ਜੂਗੀ ਹੌਲੀ ਹੌਲੀ ਇਹਨੇ ਉੱਥੇ ਕਰਿਆ ਨਹੀਂ ਸੀ ਕਦੇ ਨਾ ਇਹ ਤਾਂ ਕੁੜੀਆਂ ਤਾਂ ਹੁਣ ਇਕੱਠੇ ਰੋਟੀ ਖਾਂਦੇ ਨੇ ਫਿਰ ਇਹਨੇ ਇਹੋ ਜਿਹਾ ਕੁਛ ਦੇਖਿਆ ਨਹੀਂ ਸੀ ਨਾ ਭੈਣ ਜੀ ਜੀ ਦੇ ਘਰੇ ਚੱਲਦਾ ਹੋਵੇ ਉਹ ਤਾਂ ਦੇਖ ਲੈਂਦਾ ਧੀ ਪੁੱਤ ਤੇ ਕੁਮਾਰੀਆਂ ਕਿੱਥੋਂ ਖਾਣਨ ਤੂੰ ਵੀ ਭੈਣੇ ਕਰੋ ਵੀ ਤਾਂ ਕੁੜੀ ਦੀ ਮਿਹਨਤੀ ਆ ਪਰ ਭੈਣੇ ਆਪ ਦੀ ਕੁੜੀ ਨੂੰ ਸਮਝਾ ਦੋ ਕੋਈ ਗੱਲ ਨਹੀਂ ਰੋਟੀ ਤਾਂ ਨਹੀਂ ਫੜੀ ਉਹਨੇ ਕੋਈ ਗੱਲ ਨਹੀਂ ਮੈਂ ਝਿੜਕਿਆ ਖੈਰ ਐਂ ਤਾਂ ਤੇ ਗੱਲ ਕਰ ਐਡਾ ਮਾੜਾ ਤਾਂ ਨਾ ਵੀ ਮੇਰਾ ਭਤੀਜਾ ਹੈ ਭੈਣ ਜੀ ਤੁਸੀਂ ਵੀ ਫਿਰ ਆਪਦੇ ਨੂੰ ਸਰਾਹੀ ਜਾਂਦੇ ਹੋ ਮੇਰੀ ਤਾਂ ਕੁੜੀ ਚ ਕੋਈ ਖੋਟ ਨਹੀਂ ਸੀਗਾ ਕੋਈ ਨਾ ਇਹਦਾ ਸਿਆਣੀ ਐ ਲੈ ਲੋ ਚਾ बापू जी भी कुछ कहे ला जमी नर्म बंदा कहिंदे एडा कहिंदे जीवन कहिंदा माए मूरे मूरे आके दस्या ਵੀ ਕੁੜੇ ਇਹੋ ਜਿਹੀਆਂ ਨੀ ਪੁੱਤ ਕਰਦੇ ਹੁੰਦੇ ਕਹਿੰਦੀ ਮੈਨੂੰ ਤਾਂ ਤੁਹਾਡੇ ਘਰ ਦਾ ਪਤਾ ਹੀ ਨੀ ਵੀ ਉੱਥੇ ਥੋੜਾ ਪਤਾ ਹੁੰਦਾ ਹੁੰਦਾ ਤੂੰ ਲਿਆਕਤ ਫੜ ਕੋਈ ਸੱਸ ਕੋਈ ਸਹੁਰੇ ਕਹਿੰਦੀ ਦੇਖ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ ਭੈਣੇ ਮਾੜਾ ਮੋਟਾ ਉਹੀ ਗੱਲ ਕੋਈ ਗੱਲ ਨੀ ਚਾਰ ਦਿਨ ਲੈ ਜੀ ਜੇ ਨਹੀਂ ਵੀ ਜਾਣੀ ਤਾਂ ਕੋਈ ਨਾ ਛੱਡ ਜੀ ਤੇ ਕੋਈ ਗੱਲ ਨੀ ਤਾਂ ਮੈਂ ਉਹਨੂੰ ਵੀ ਕਹਿ ਦੂ ਪਰ ਭੈਣੇ ਨੂੰ ਸਮਝਾਏ ਊ ਭੈਣ ਜੀ ਫਿਰ ਅਸੀਂ ਗਲਤੀ ਗੱਲ ਕਰ ਲਿਆ ਇਹਨਾਂ ਦੇ ਕੁੜੀ ਪਰਾਉਣੇ ਨੇ ਕਰਾਇਆ ਗਾ ਤੇ ਜਿੱਥੇ ਬੁੜੀ ਨੀ ਹੁੰਦੀ ਨਾ ਉੱਥੇ ਧੀ ਦੇਣੀ ਨੀ ਚਾਹੀਦੀ ਤੇ ਹੁਣ ਲਕੀ ਪਤਾ ਕੀ ਕਰਨਗੇ ਇਹ ਉਹੀ ਗੱਲ ਬੁੜੀ ਹੋਵੇ ਤਾਂ 100 ਸਿਆਣਪ ਦੇਵੇ ਹੁਣ ਇਹ ਤਾਂ ਜੇ ਪਿਓ ਪੁੱਤ ਮਗਰ ਪੈ ਗਏ ਤੇ ਫਿਰ ਛੱਡ ਛੜਾਈਆਂ ਵਾਲੀਆਂ ਗੱਲਾਂ ਕਰਾਉਣਗੇ ਫਿਰ ਉਹ ਤਾਂ ਖਰਹਾ ਤਾਂ ਹੋ ਜਾਂਦੀ ਹੈ ਬੁੜੀ ਦੀ ਤਾਂ ਬਾਹਲੀ ਵੱਡੀ ਗੱਲ ਹੁੰਦੀ ਹੈ ਹਾਂ ਜਿੱਥੇ ਬੁੜੀ ਨਾ ਹੋਵੇ ਉੱਥੇ ਨਾ ਕਾਂਵਲਾ ਮਾਂ ਪਿਓ ਆ ਜਿਹੜਾ ਧੀ ਦਿੰਦਾ ਜੇ ਬੁੜੀ ਹੁੰਦੀ ਤਾਂ ਮੈਂ ਕਿਉਂ ਹੁੰਦੀ ਹਾਂ ਤੇ ਮੈਂ ਆਪੇ ਘਰੇ ਬੈਠੀ ਫਿਰ ਤੁਸੀਂ ਵੀ ਉਹੀ ਰਹਿ ਗਏ ਨਾ ਤੁਸੀਂ ਤਾਂ ਹੁਣ ਕਦੇ ਚੱਲ ਕੇ ਆਓਗੇ ਚੱਲ ਕੇ ਤੇ ਛੋਡੀ ਵੀ ਨਹੀਂ ਚੱਲਣ ਦੇਣੀ ਅਗਲੇ ਨੇ ਚੱਲਣ ਦੇਣਾ ਭੈਣੇ ਆਈ ਤਾਂ ਨਾ ਤੇ ਚੱਲਣ ਦੇਵੇ ਨਾ ਮੁੰਡਾ ਚੱਲਣ ਦੇਵੇ ਆਥਣ ਤੜਕੇ ਅਗਲਾ ਕੌਣ ਸਰਾਣੇ ਬੈਠੂਗਾ ਤੇ ਕੁੜੀ ਇਹ ਵਿਚਾਰੀ ਉਹ ਤੰਦਿਆ ਦੀ ਮਾਰੀ ਹੁਣ ਕਰਾ ਤਾਂ ਦਿੱਤਾ ਭਾਈ ਕੁੜੀ ਨੂੰ ਫਿਰ ਤੂੰ ਦਿੱਤਾ ਨਹੀਂ ਸਨੇਹਾ ਅਨੰਦ ਨੂੰ ਆਪਦੀ ਨੂੰ ਨਹੀਂ ਮੰਮੀ ਦੀਦੀ ਤਾਂ ਇੱਥੇ ਹੀ ਆ ਬਾਈ ਜਾਵੜਿਆ ਦੀਦੀ ਤਾਂ ਇੱਥੇ ਕਿਸੇ ਦੇ ਘਰੇ ਗਏ ਹੋਏ ਆ ਅੱਛਾ ਲੈ ਫਿਰ ਤੂੰ ਦੀਦੀ ਨੂੰ ਕਹਿੰਦੀ ਵੀ ਮੈਨੂੰ ਐਂ ਕਾਹਤੋਂ ਬੋਲਦਾ ਕਿ ਤੁਸੀਂ ਕਰਾਇਆ ਆਖ ਨਹੀਂ ਦੀਦੀ ਦੀ ਨਾ ਸਹੇਲੀ ਕੇ ਘਰੇ ਇੱਥੇ ਪਾਰਟੀ ਆ ਅੱਛਾ ਉਹ ਬਸ 2-3 ਘੰਟੇ ਦੀ ਕਰਾ ਜਾਣਗੇ ਲੈ ਉਹ ਤਾਂ ਭਾਈ ਮੈਂ ਪੁੱਛਿਆ ਸੀ ਮੈਂ ਆਖਿਆ ਚੱਲ ਮੈਂ ਤਾਂ ਹੁਣ ਆਈ ਆ 2 ਦਿਨਾਂ ਦੀ ਤੈਨੂੰ ਪਤਾ ਹੋ ਕਹਿੰਦੀ ਵੀ ਭੂਆ ਬਸ ਮੈਂ ਤਾਂ ਹੁਣ ਚੁੱਪੀ ਚੀ ਫਾਇਦਾ ਕਹਿੰਦੀ ਮੈਂ ਤਾਂ ਆਪ ਸਮਾਣਾ ਕਹਿੰਦੀ ਸੁੱਤੇ ਵੱਢ ਵੀ ਗਿਆ ਮੈਂ ਤਾਂ ਜੇ ਸੱਚ ਪੁੱਛਦੀ ਆ ਭੈਣ ਜੀ ਮੇਰਾ ਤਾਂ ਨਾ ਲਹੂ ਤੋਂ ਪਾਣੀ ਹੋ ਗਿਆ ਜਦੋਂ ਇਹਨੇ ਰੋ ਕੇ ਸੁਣਾਤਾ ਮੈਂ ਆਖਿਆ ਮੈਨੂੰ ਤਾਂ ਜੀਵਨ ਨੇ ਜਾ ਕੇ ਦੱਸਿਆ ਸੀ ਕਿ ਤਾਂ ਆਪਦੀ ਟੈਨਸ਼ਨ ਜੀ ਮੰਨੀ ਬੈਠਾ ਕਿ ਆਪਦੇ ਪਿਓ ਦੀ ਇੰਨੀ ਟੈਨਸ਼ਨ ਮੈਂ ਕਿਹਾ ਵੀ ਆਪਦੇ ਪਿਓ ਦੀ ਕਹਿੰਦਾ ਸੱਟ ਤਾਂ ਨਹੀਂ ਵਾਰੀ ਅੱਗੇ ਮਾਸੜ ਦੇ ਤੇ ਕਹਿੰਦਾ ਕਿ ਬੋਲਿਆ ਨਹੀਂ ਅੱਗੇ ਮੰਮੀ ਚੱਜ ਨਾਲ ਕਿੰਨਾ ਪੁੱਤਾਂ ਨੂੰ ਭਾਈ ਹੋ ਜਾਂਦੀ ਹੈ ਮਾਂ ਪਿਓ ਦੀ ਤਾਂ ਹੁਣ ਉਹਨੂੰ ਹੋ ਗਈ ਹੋਵੇ ਕਿਵੇਂ ਤੇ ਚੱਲ ਮੈਂ ਤਾਂ ਹਜੇ ਨਵੀਂ ਨਵੇਲੀ ਰਿਸ਼ਤੇਦਾਰੀ ਕਰਕੇ ਮੈਂ ਤਾਂ ਆਉਣ ਦੀ ਸਲਾਹ ਹੀ ਨਹੀਂ ਸੀ ਮੈਂ ਤਾਂ ਜਦੋਂ ਇਹਨੇ ਰੋ ਕੇ ਸੁਣਾ ਤਾਂ ਮੁੰਡਾ ਤੇ ਬਹੂ ਘਰੇ ਨਹੀਂ ਸੀ ਮੈਂ ਤਾਂ ਭਾ ਦੀ ਬਣ ਗਈ ਇਹਨੇ ਵੀ ਗਲਤ ਕੰਮ ਕਰਿਆ ਬਈ ਫੋਨ ਨਹੀਂ ਕਰਦਾ ਐਡੀ ਲਾਡਲੀ ਰੱਖੀ ਹੈ ਤਾਂ ਜਮਣ ਅਸੀਂ ਤਾਂ ਕਿਤੇ ਮੂੰਹ ਨਹੀਂ ਫਟਕਾਰਿਆ ਹਾਂ ਚੱਲ ਮਾਪਿਆਂ ਦਾ ਧੀਆਂ ਨਾਲ ਰੜਕ ਨਹੀਂ ਹੁੰਦੀਆਂ ਜੇ ਪੁੱਤ ਉਦੋਂ ਵੀ ਪਿਆਰੇ ਹੁੰਦੇ ਨੇ ਹੋਰ ਪੁੱਤ ਦੇ ਕੇ ਕਿ ਉਹੀ ਗੱਲ ਧੀ ਬਣਾ ਲਈ ਕੁਝ ਵੀ ਐਡਾ ਵੱਡਾ ਨਾ ਤੂੰ ਸਮਝ ਭੈਣੇ ਕੋਈ ਨਾ ਜਮਾਈ ਨੂੰ ਨੇਂਦੇ ਨਹੀਂ ਹੁੰਦੇ ਨਾ ਸੋਹਣੀ ਸੋਹਣੀ ਪਿੱਛੇ ਕਹਿੰਦਾ ਕੁਛ ਨਾ ਮੰਮੀ ਉਹ ਤਾਂ ਐਂ ਕਹੀ ਜਾਂਦਾ ਵੀ ਮੈਂ ਇਹ ਨਹੀਂ ਸੀ ਹੋਰ ਸੀ ਮੈਨੂੰ ਐ ਸਮਝ ਨਹੀਂ ਇਹ ਨਹੀਂ ਮੈਂ ਵੇਖੀ ਸੀ ਕਹਿੰਦਾ ਹੋਰ ਸੀ ਐ ਕਹਿੰਦਾ ਹਾਂਜੀ ਲਾ ਆਪਣੇ ਕੀ 2-3 ਕੁੜੀਆਂ ਕੱਢੀ ਤਾਂ ਤੂੰ ਹੈਗੀ ਸੀ ਚਲ ਕੋਈ ਨਹੀਂ ਪੁੱਤਾ ਇਹ ਜੀਆਂ ਗੱਲਾਂ ਨਹੀਂ ਮਾਪਿਆਂ ਕੋਲੇ ਕਰਦੇ ਅਸੀਂ ਤਾਂ ਗੁਰਦੁਆਰੇ ਚੜ੍ਹਨ ਨੂੰ ਤਿਆਰ ਆਂ ਜੇ ਅਸੀਂ ਇਹ ਜੀ ਗੱਲ ਕਰੀ ਹੋਵੇ ਨਹੀਂ ਜਾਣ ਦੁਖੀ ਕਰ ਕੋਈ ਨਾ ਮੈਂ ਹੈਗੀ ਆ 2 ਦਿਨ ਇੱਥੇ ਹੀ ਵੀ ਸਾਡੇ ਕੀ 2 ਕੁੜੀਆਂ ਸੀ ਵੀ ਭਲੇਖਾ ਪੈ ਗਿਆ ਮੇਰੇ ਮੂੰਹ ਤੇ ਤਾਂ ਭਾਈ ਹਾ ਕਿਹਾ ਨਹੀਂ ਇਹਨੂੰ ਕਹਿਤਾ ਹੋਊਗਾ ਮੰਮੀ ਤੁਸੀਂ ਬਾਈ ਨੂੰ ਤਾਂ ਨਹੀਂ ਦੱਸ ਕੇ ਆਏ ਬਾਈ ਨੂੰ ਮੈਂ ਕਿੱਥੋਂ ਦੱਸਿਆ ਉਹ ਤਾਂ ਖੇਤ ਇੱਕ ਦਿਨ ਦਾ ਨਰਮਾ ਰਹਿੰਦਾ ਸੀ ਮੈਂ ਤਾਂ ਹਾਰ ਕੇ ਬਾਹਰ ਜਾ ਡਾ ਕੇ ਬਾਹਰ ਮੈਂ ਆਖਿਆ ਚੱਲ ਮਹਾ ਭਾਈ ਮੈਂ ਵਗ ਜਾਂਦੀ ਆ ਪਤਾ ਲੈ ਆਉਂਦੀ ਆ ਕਿਹੜਾ ਦੂਰ ਬਾਟ ਹੈ ਮਹਾ ਮੈਂ ਮੁੜ ਜੂਗੀ ਮੰਮੀ ਜੀਵਨ ਨੂੰ ਮੈਂ ਤਾਂ ਦੱਸ ਨਾ ਰੋਟੀ ਰੋਟੀ ਹਾਂ ਮੈਂ ਤਾਂ ਚੜ ਜੂ ਪੁੱਤ ਉਹਨਾਂ ਨੂੰ ਕੀ ਪਤਾ ਵੀ ਮੰਮੀ ਘਰੇ ਨਹੀਂ ਆਪਣਾ ਲੈ ਜੂਗੀ ਹੋਰ ਆਪਣਾ ਲੈ ਜੂਗੀ ਹੁਣ ਤਾਂ ਇਹ ਚੱਲ ਭਾਈ ਫਿਰ ਉਹਨਾਂ ਨੂੰ ਜੀਵਨ ਵਰਗਿਆਂ ਨੂੰ ਘੱਤ ਦੂੰਗੀ ਚੱਲ ਚੰਗਾ ਮੰਮੀ ਬਾ ਅੱਡਾ ਵੀ ਬਾਵਾ ਦੂਰ ਹੈ ਤੈਨੂੰ ਤੁਰ ਕੇ ਹੀ ਜਾਣਾ ਪਊਗਾ ਤਾਂ ਤੈਨ ਕਿੱਥੇ ਚੜਾ ਕੇ ਚੱਲ ਚੰਗਾ ਭੈਣ ਜੀ ਫਿਰ ਮੇਰਾ ਤਾਂ ਕੋਈ ਅਸਰ ਨਾ ਹੋਇਆ ਤਾਂ ਘਰੇ ਹੀ ਨਹੀਂ ਗਏ ਹੈਗੇ ਹਾਂ ਤੁਸੀਂ ਸਮਝਾਇਓ ਹਾਂ ਕੋਈ ਨਾ ਮੈਂ ਸਮਝਾਉਂਗੀ ਤੇ ਪਰ ਇਹਨੂੰ ਵੀ ਸਮਝਾਇਓ ਤੁਸੀਂ ਕੋਈ ਨਹੀਂ